ਸ਼ੇਰੇ ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। 9:16 ਹੋਏ ਨੇ ਤੇ 3 ਅਗਸਤ ਦਾ ਦਿਨ ਹੈ, ਵਰ੍ਹਾ 2021 ਦਾ, ਮੰਗਲਵਾਰ ਹੈ। 1999 ਸੰਮਤ 553। ਨਿੱਘਾ ਹਾਰਦਿਕ ਸਵਾਗਤ ਹੈ ਜੀ। ਗੱਲਬਾਤ ਚੱਲੇਗੀ ਪੰਜਾਬ ਤੋਂ, ਦੇਸ਼ ਪੰਜਾਬ ਦੇ ਝਰੋਖੇ ਦੇ ਵਿੱਚੋਂ, ਤੇ ਉਸ ਤੋਂ ਬਾਅਦ ਅੱਜ ਕੈਨੇਡਾ ਦੀ ਆਰਥਿਕਤਾ ਤੇ ਖਾਸ ਗੱਲ ਕਰਨੀ ਹੈ। ਅਰਥ ਸ਼ਾਸਤਰੀ ਫ੍ਰੈਂਕੋ ਟੈਰਾਜ਼ੀਨੋ ਸ਼ਾਮਲ ਹੋਣਗੇ, ਜਿਨ੍ਹਾਂ ਦੇ ਵੱਡੇ ਆਰਟੀਕਲ ਛਪਦੇ ਨੇ। ਕੈਨੇਡੀਅਨ ਟੈਕਸ ਪੇਅਰ ਫੈਡਰੇਸ਼ਨ ਦੇ ਨੈਸ਼ਨਲ ਡਾਇਰੈਕਟਰ ਨੇ, ਫੈਡਰਲ ਡਾਇਰੈਕਟਰ ਨੇ। ਪੁੱਛਾਂਗੇ ਉਹਨਾਂ ਤੋਂ, ਪਿਛਲੇ ਦਿਨੀ ਉਹਨਾਂ ਦੇ ਇੱਕ ਨਹੀਂ ਬਹੁਤ ਉਹਨਾਂ ਦੇ ਆਰਟੀਕਲ ਛਪੇ ਨੇ ਕਿ ਅਸੀਂ ਕਰਜ਼ੇ 'ਚ ਜਾ ਰਹੇ ਹਾਂ। ਉਹ ਕਰਜ਼ੇ ਦਾ ਕਾਰਨ ਕੋਵਿਡ ਤੋਂ ਪਹਿਲਾਂ ਦੇ ਹਾਲਾਤ ਤੇ ਹੁਣ ਦੇ 2015 ਤੋਂ ਫੈਡਰਲ ਗਵਰਨਮੈਂਟ ਦੇ ਵਿੱਚ ਟਰੂਡੋ ਦੀ ਸਰਕਾਰ ਤੋਂ ਪਹਿਲਾਂ ਹਾਰਪਰ ਦੀ ਸਰਕਾਰ ਦੇ ਸਮੇਂ ਕਿਹੋ ਜਿਹੇ ਹਾਲ ਸੀ, ਸਾਰਾ ਕੁਛ ਉਹਨਾਂ ਤੋਂ ਪੁੱਛਾਂਗੇ ਕਿ ਘਾਟੇ ਦਾ ਬਜਟ ਕੀ ਹੈ ਤੇ ਕਰਜ਼ਾ ਕੀ ਹੈ। ਇਸ 'ਤੇ ਗੱਲਬਾਤ ਹੋਏਗੀ। ਹੁਣ ਕਿੰਨੇ ਕਰਜ਼ੇ 'ਚ ਹੈ ਕੈਨੇਡਾ, ਤੇ ਫਿਰ ਸਾਨੂੰ ਇਸੇ ਨਾਲ ਇਹ ਪੰਜਾਬ ਦੀ ਵੀ ਸਮਝ ਪਏਗੀ ਕਿ ਕਰਜ਼ਾ ਕੀ ਹੈ, ਘਾਟੇ ਦਾ ਬਜਟ ਕੀ ਹੈ। ਸ਼ਾਮਲ ਹੋਣਾ 604 204 0600 6042040600 ਔਨ 에ਅਰ ਨੰਬਰ ਹੈ, ਤੇ 604 729 1224 604 729 1224 604 204 0600 ਤੇ ਨਵਕਰਨ ਸਿੰਘ ਪੱਤੀ ਛੇਤੀ ਸ਼ਾਮਲ ਹੋਣਗੇ। ਜੋ ਰੇਤੇ 'ਚ ਰਚ ਗਏ ਨੇ ਹੱਡਾਂ ਦੇ ਟੁਕੜੇ, ਜੋ ਬਣ ਗਏ ਬਰੋਲੇ ਗੁਲਾਬੀ ਜੇ ਮੁਖੜੇ, ਉਹ ਨਵਿਆਂ ਆਕਾਰਾਂ 'ਚ ਢਲਦੇ ਹੀ ਰਹਿਣੇ। ਇਹ ਚੱਕਰ ਅਨੋਖੇ ਨੇ, ਚੱਲਦੇ ਹੀ ਰਹਿਣੇ। ਮੈਂ ਗੱਦੀਆਂ ਤੇ ਬਿਸਤਰ ਪੋਸ਼ਾਕਾਂ ਤੋਂ ਪੁੱਛਿਆ, ਮੈਂ ਹੀਰਾਂ ਤੋਂ ਪੁੱਛਿਆ, ਮੈਂ ਚਾਕਾਂ ਤੋਂ ਪੁੱਛਿਆ। ਉਹ ਕਹਿੰਦੇ ਨੇ ਕਿ ਬੂਟੇ ਤਾਂ ਫਲਦੇ ਹੀ ਰਹਿਣੇ, ਇਹ ਚੱਕਰ ਅਨੋਖੇ ਤਾਂ ਚੱਲਦੇ ਹੀ ਰਹਿਣੇ। ਇਹ ਗੁੰਦੀਆਂ ਜੋ ਗੁੱਤਾਂ, ਇਹ ਲਮਕਣ ਪਰਾਂਦੇ, ਕਿੱਥੋਂ ਅਸੀਂ ਆਏ ਤੇ ਕਿੱਧਰ ਨੂੰ ਜਾਂਦੇ। ਮੌਸਮ ਨੇ ਮੌਸਮ ਤਾਂ ਟਲਦੇ ਹੀ ਰਹਿਣੇ, ਇਹ ਚੱਕਰ ਅਨੋਖੇ ਤਾਂ ਚੱਲਦੇ ਹੀ ਰਹਿਣੇ। ਸਿਲਾਈ ਜਵਾਨੀ ਜਿਨ੍ਹਾਂ ਦੇ ਮੈਂ ਲੇਖਿਓ, ਚਾਦਰ ਦੇ ਤੋਤੇ ਉਡਾ ਕੇ ਨਹੀਂ ਵੇਖੇ। ਸੰਦੂਖਾਂ 'ਚ ਪਏ ਐਵੇਂ ਗਲਦੇ ਹੀ ਰਹਿਣੇ, ਚੱਕਰ ਅਨੋਖੇ ਤਾਂ ਚੱਲਦੇ ਹੀ ਰਹਿਣੇ। ਜਿਨ੍ਹਾਂ ਸਿਰ ਤੇ ਛਤਨੀ ਨਾ ਪੈਰਾਂ 'ਚ ਜੋੜੇ, ਜੋ ਫਿਰ ਵੀ ਭਜਾਉਂਦੇ ਨੇ ਉਮਰਾਂ ਦੇ ਘੋੜੇ, ਉਹ ਭੁੱਖਾਂ ਤੇ ਤੇਹਾਂ 'ਚ ਪਲਦੇ ਹੀ ਰਹਿਣੇ, ਇਹ ਚੱਕਰ ਅਨੋਖੇ ਤਾਂ ਚੱਲਦੇ ਹੀ ਰਹਿਣੇ। ਮੈਨੂੰ ਆ ਕੇ ਪੁੱਛਦੀ ਸੀ ਮਜ਼ਹਬ ਦੀ ਟੋਲੀ, ਤੂੰ ਲਿਖਣਾ ਕਿਉਂ ਚਾਹੁੰਦਾ ਦਰਖਤਾਂ ਦੀ ਬੋਲੀ, ਇਹ ਕਾਸ਼ੀ ਬਨਾਰਸ ਤਾਂ ਬਲਦੇ ਹੀ ਰਹਿਣੇ। ਇਹ ਚੱਕਰ ਨੇ ਹੀਰਾਂ ਦੇ ਰਾਂਝਿਆਂ ਦੇ, ਇਹ ਤਾਂ ਚੱਲਦੇ ਹੀ ਰਹਿਣੇ ਨੇ ਮਿੱਤਰਾ। ਹਰਮਨਜੀਤ ਲਿਖਦਾ ਹੈ, ਤਰਾਲਾ ਪਿੰਡਾਂ ਦਾ ਜਦ ਗੇੜਾ ਦੇ ਕੇ ਆਇਆ ਨਾ, ਇਉਂ ਹੀ ਲੱਗਦਾ ਜਿਵੇਂ ਪੰਜਾਬੋਂ ਪਰਤ ਕੇ ਆਇਆ। ਕੂਟਨੀ ਤਾਂ ਕੂਟਨੀ ਹੋਇਆ ਬਾਈ ਸਿਆਂ। ਅਸੋਇਸ ਤੱਕ ਤੁਹਾਨੂੰ ਲੈ ਗਿਆ ਸੀ, ਹੁਣ ਅਸੋਇਸ ਤੋਂ ਅਗਲਾ ਟੂਰ ਤੁਹਾਡਾ ਲਵਾਉਣਾ ਹੈ। ਜੇ ਅੱਜ ਨਾ ਇਹਦੇ 'ਚ ਨਾ ਸਮਾਂ ਮਿਲਿਆ, ਲੋਕ ਸੱਥ 'ਚ ਸੁਣਾਉਂ ਫਿਰ ਪੂਰੀ ਗੱਲ, ਬੰਨ ਕੇ ਰੱਖ ਦਿਆ ਥੋੜਾ ਜਿਹਾ। ਚੱਲੀਏ ਪੰਜਾਬ ਨੂੰ। ਨਵਕਰਨ ਸਿੰਘ ਪੱਤੀ ਦੇਸ਼ ਪੰਜਾਬ ਦੇ ਝਰੋਖੇ ਦੇ ਵਿੱਚੋਂ, ਤੇ ਗੱਲਬਾਤ ਚੱਲਦੀ ਹੈ ਉਹਨਾਂ ਨਾਲ। ਪੁੱਛਾਂਗੇ ਕਿ ਕੀ ਕਹਿੰਦਾ ਪੰਜਾਬ 4 ਦਿਨਾਂ ਬਾਅਦ। ਤੇ ਰੋਮਨ ਖੁਸ਼ 4 ਦਿਨਾਂ ਦੀ ਵਾਪਸੀ, ਤੇ ਜਦ ਤੁਸੀਂ ਇਕੱਠੇ ਕੰਮ ਕਰਦੇ ਹੋ, ਕੋ ਹੋਸਟ ਵੀ ਹੁੰਦੇ ਨੇ, ਇਹ ਨਾਲ ਹੀ ਪ੍ਰੋਡਿਊਸਰ ਹੁੰਦੇ ਨੇ, ਨਾਲ ਹੀ ਸਾਡੇ ਧੀਆਂ ਪੁੱਤ ਵੀ ਨੇ, ਛੋਟੇ ਨੇ, ਇਹਨਾਂ ਨੂੰ ਪਿਆਰ ਦਈ ਦਾ ਰਜਮਾ, ਤੇ ਖੁਸ਼ ਰਹਿੰਦੇ ਨੇ ਜਵਾਕ। ਫਿਰ ਨਵਕਰਨ ਸਿੰਘ ਪੱਤੀ ਜੀ, ਸਵਾਗਤ, ਸਤਿ ਸ੍ਰੀ ਅਕਾਲ। ਸ਼ੁਕਰੀਆ ਗਿੱਲ ਸਾਹਿਬ ਜੀ। ਸਭ ਤੋਂ ਪਹਿਲਾਂ ਤੁਹਾਨੂੰ ਤੇ ਸ਼ੇਰੇ ਪੰਜਾਬ ਰੇਡੀਓ ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਧੰਨਵਾਦ। ਅੱਛਾ, ਸਿਆਸਤ ਕੀ ਕਹਿੰਦੀ ਹੈ? ਦੋਨੇ ਪਾਰਟੀਆਂ ਕਾਇਮ ਹੋਈਆਂ ਪਈਆਂ, ਸੁਖਬੀਰ ਬਾਦਲ ਪੂਰੇ ਮੋਮੈਂਟਮ ਦੇ ਵਿੱਚ ਨੇ। ਪਰ ਇੱਕ ਗੱਲ ਮੈਂ ਕਹਾਂ, ਕੋਈ ਵੀ ਕਿਸੇ ਦਾ ਵੀ ਕਹਾਣੀ ਹੋ ਸਕਦੀ, ਕਿਸੇ ਪਾਰਟੀ ਲਈ, ਪਰ ਹਰਸਿਮਰਤ ਕੌਰ ਬਾਦਲ ਨੇ ਜਿਹੜੀ ਤੁੱਕੀ ਕੱਢੀ ਹੈ ਨਾ ਪਾਰਲੀਮੈਂਟ 'ਚ ਕੱਲ੍ਹ, ਜਿਨ੍ਹਾਂ ਨੇ ਤਰੱਕੀਆਂ ਦਿੱਤੀਆਂ, ਹੁਣ ਉਹਨਾਂ ਦੇ ਖਿਲਾਫ ਬੋਲਣਾ ਬਹੁਤ ਔਖਾ ਹੈ। ਉਹ ਗੱਲ ਮੈਨੂੰ ਬਹੁਤ ਚੰਗੀ ਲੱਗੀ। ਬੀਬਾ ਜੀ ਬੋਲੇ ਬਹੁਤ ਵਧੀਆ। ਤੇ ਰਾਜਨੀਤੀ ਬਾਰੇ ਦੱਸਿਓ ਕੀ ਹੋ ਰਿਹਾ। ਲੰਮੀ ਬੈਠਕ ਕੇਜਰੀਵਾਲ ਉਹਨਾਂ ਦੀ ਚੱਲੀ ਹੈ, ਤੇ ਉੱਧਰੋਂ ਸੁਖਬੀਰ ਸਿੰਘ ਬਾਦਲ ਹੋਣੀ ਗਰਮ ਨੇ ਵੋਟਾਂ ਲਈ, ਤੇ ਕੀ ਹੋ ਰਿਹਾ? ਜੀ ਗੱਲ ਸਾਹਿਬ, ਦੇਖੋ ਪੰਜਾਬ ਦੇ ਵਿੱਚ 2022 ਦੀ ਇਲੈਕਸ਼ਨ ਦੀ ਤਿਆਰੀ ਕੀਤੀ ਜਾ ਰਹੀ ਆ। ਦਰਅਸਲ ਮਸਲਾ ਇਹ ਸੀਗਾ ਕਿ ਬਹੁਤੇ ਲੋਕਾਂ ਨੂੰ ਪਹਿਲਾਂ ਇਹ ਲੱਗਦਾ ਸੀ ਵੀ ਐਤਕੀ ਤਾਂ ਥਾਲੀ 'ਚ ਪਰੋਸਿਆ ਹੋਇਆ ਹੀ ਹੈ ਕੈਪਟਨ ਅਮਰਿੰਦਰ ਸਿੰਘ ਦੇ
ਦੁਬਾਰੇ ਫੇਰ ਉਹ ਕਾਂਗਰਸ ਪਾਰਟੀ ਕਣੀ ਨੂੰ ਸਥਿਤੀ ਬਣ ਸਕਦੀ ਆ। ਲੇਕਿਨ ਜਿਹੋ ਜਿਹੀ ਹਾਲਤ ਬਣੀ ਗਿੱਲ ਸਾਹਿਬ, ਉਸ ਹਾਲਤ ਦੇ ਵਿੱਚੋਂ ਤੁਸੀਂ ਇਹ ਦੇਖੋ ਕਿ ਨਾ ਕਰਕਰ ਨੌਕਰੀ, ਨਾ ਨਸ਼ੇ ਖਤਮ ਹੋਏ, ਨਾ ਪੰਜਾਬ ਦੇ ਵਿੱਚੋਂ ਜਿਹੜਾ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਮਿਲਿਆ, ਨਾ ਕੱਚੇ ਕਾਮੇ ਪੱਕੇ ਕੀਤੇ, ਨਾ ਬਾਈਬਲ ਕਲਾਂ ਕੋਟਕਪੂਰਾ ਗੋਲੀਕਾਂਡ ਦੇ ਦੋਸ਼ੀ ਫੜੇ, ਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦੇ ਦੋਸ਼ੀ ਫੜੇ, ਜਿਹਦੇ ਕਰਕੇ ਲੋਕ ਨਿਰਾਸ਼ ਨਜ਼ਰ ਆਏ। ਉਹਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਹੁਣ ਐਂ ਲੱਗਦਾ ਕਿ ਸ਼ਾਇਦ ਐਤਕੀ ਗੋਲ ਅਸੀਂ ਕਰ ਜਾਈਏ। ਉਧਰ ਸ਼੍ਰੋਮਣੀ ਅਕਾਲੀ ਦਲ ਨੂੰ ਲੱਗਦਾ ਗਾ ਕਿ ਭਾਜਪਾ ਵਾਲਾ ਪਾਸਾ ਆਪਾਂ ਬਸ ਪਟਣੀਓ ਪੂਰਾ ਕਰ ਲਿਆ ਤੇ ਹੁਣ ਪੂਰੀ ਤਿਆਰੀ ਦੇ ਵਿੱਚ ਆਪਾਂ ਨਜ਼ਰ ਆ ਰਹੇ ਹਾਂ। ਇਹ ਸਾਰੇ ਲਏ ਦੇ ਵਿੱਚੋਂ ਤੁਸੀਂ ਇਹ ਦੇਖੋ ਕਿ ਸ਼੍ਰੋਮਣੀ ਅਕਾਲੀ ਦਲ ਦਾ ਯੂ ਟਰਨ, ਚਾਹੇ ਉਹ ਪੰਜਾਬ ਦੇ ਕਿਸਾਨਾਂ ਦਾ ਦਬਾਅ ਕਹਿ ਲਈਏ, ਚਾਹੇ ਲੋਕਾਂ ਦਾ ਦਬਾਅ ਕਹਿ ਲਈਏ, ਚਾਹੇ ਇਹ ਕਹਿ ਲਈਏ ਕਿ ਉਹਨਾਂ ਨੂੰ ਲੱਗਿਆ ਕਿ ਹੁਣ ਸਮਾਂ ਆ ਗਿਆ ਕਿ ਭਾਰਤੀ ਜਨਤਾ ਪਾਰਟੀ ਤੋਂ ਤੋੜ ਵਿਛੋੜਾ ਕਰਕੇ ਲੋਕਾਂ ਦੇ ਪੱਖ 'ਚ ਖੜਨਾ ਹੋਵੇਗਾ, ਜਿਸ ਕਰਕੇ ਉਹਨਾਂ ਨੇ ਵਜ਼ਾਰਤ ਛੱਡੀ। ਔਰ ਹੁਣ ਜਿਵੇਂ ਤੁਸੀਂ ਜ਼ਿਕਰ ਵੀ ਕੀਤਾ ਕਿ ਹਰਸਿਮਰਤ ਕੌਰ ਬਾਦਲ ਅੱਜ ਵੀ ਕਣਕ ਦੀਆਂ ਬੱਲੀਆਂ ਲਈ ਖੜੀ ਸੀ ਉੱਥੇ, ਔਰ ਹੇਮਾ ਮਾਲਿਨੀ ਨੂੰ ਵੀ ਉਹਨੇ ਕਣਕ ਦੀਆਂ ਬੱਲੀਆਂ ਦਿੱਤੀਆਂ ਨੇ, ਕੇਂਦਰੀ ਮੰਤਰੀ ਨੂੰ ਵੀ ਦਿੱਤੀਆਂ ਨੇ। ਤਾਂ ਕਿਤੇ ਨਾ ਕਿਤੇ ਇਹ ਜਿਹੜਾ ਮਤਲਬ ਸਾਰਾ ਘਟਨਾਕ੍ਰਮ ਹੋ ਰਿਹਾ ਜੋ ਵਾਪਸੀ ਦੀ ਜਿਹੜੀ ਜ਼ਿਕਰ ਆ ਉਹ ਕਰ ਰਿਹਾ ਅਕਾਲੀ ਦਲ। ਸੁਖਬੀਰ ਸਿੰਘ ਬਾਦਲ ਨੇ ਅੱਜ ਗਿੱਲ ਸਾਹਿਬ 13 ਐਲਾਨ ਵੱਡੇ ਕਰਤੇ, ਚੋਣ ਵਾਅਦੇ ਜਿਹਨੂੰ ਆਪਾਂ ਕਹਿ ਲਈਏ ਉਹ ਕਰ ਦਿੱਤੇ ਨੇ। ਉਹਨੇ ਕਿਹਾ ਕਿ ਔਰਤਾਂ ਨੂੰ ਨੌਕਰੀਆਂ 'ਚ 50% ਦੀ ਰਾਖਵਾਂਕਰਨ ਦੇਵਾਂਗੇ, ਔਰ ਪੰਜਾਬ ਦੇ ਨੌਜਵਾਨਾਂ ਨੂੰ ਜਿਹੜੇ ਇੱਥੇ ਪ੍ਰਾਈਵੇਟ ਤੇ ਜਨਤਕ ਖੇਤਰ ਦੇ ਵਿੱਚ 75% ਨੌਕਰੀਆਂ ਪੰਜਾਬ ਦੇ ਲੋਕਾਂ ਨੂੰ ਮਿਲਣਗੀਆਂ। ਕਿਉਂਕਿ ਹੁਣ ਇਹ ਚਰਚਾ ਵੀ ਹੈ ਕਿ ਜਿਹੜੀਆਂ ਨੌਕਰੀਆਂ ਸਰਕਾਰ ਵੀ ਕੱਢਦੀ ਆ ਪੰਜਾਬ ਦੇ ਵਿੱਚ ਗਿੱਲ ਸਾਹਿਬ, ਉਹਦੇ ਵਿੱਚ ਵੀ ਹੋਰ ਸੂਬਿਆਂ ਦੇ ਨੌਜਵਾਨ ਆ ਕੇ ਲੱਗ ਜਾਂਦੇ ਨੇ, ਪੰਜਾਬ ਵਾਲੇ ਪਿੱਛੇ ਰਹਿ ਜਾਂਦੇ ਨੇ। ਸੋਚ 75% ਦੀ ਗੱਲ ਆ ਜਿਹੜੀ ਉਹਨਾਂ ਨੇ ਕੀਤੀ ਆ। ਇਸ ਤੋਂ ਇਲਾਵਾ ਸੁਖਬੀਰ ਬਾਦਲ ਨੇ ਕਿਹਾ ਗਾ ਕਿ ਅਸੀਂ 400 ਯੂਨਿਟ ਬਿਜਲੀ ਮੁਫਤ ਦੇਵਾਂਗੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਗਾ ਕਿ ਮਾਤਾ ਖੀਵੀ ਰਸੋਈ ਸੇਵਾ ਸਕੀਮ ਦੇ ਤਹਿਤ 2000 ਰੁਪਏ ਨੀਲੇ ਕਾਰਡ ਧਾਰਕਾਂ ਦੇ ਪਰਿਵਾਰ ਦੀ ਮੁਖੀ ਔਰਤ ਨੂੰ ਦੇਵਾਂਗੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿਸਾਨਾਂ ਨੂੰ ਡੀਜ਼ਲ 10 ਰੁਪਏ ਸਸਤਾ ਦੇਵਾਂਗੇ, ਡੀਜ਼ਲ ਦੇ ਉੱਤੇ ਯਾਨੀ ਕਿ 10 ਰੁਪਏ ਦੀ ਛੋਟ ਕਿਸਾਨਾਂ ਨੂੰ ਦਿੱਤੀ ਜਾਊ। ਹੋਰ ਬਹੁਤ ਸਾਰੇ ਐਲਾਨ ਨੇ ਜਿਹੜੇ ਉਹ ਕੀਤੇ ਨੇ। ਯਾਨੀ ਕੁੱਲ ਮਿਲਾ ਕੇ ਸਥਿਤੀ ਇਹ ਹੈ ਕਿ ਸੁਖਬੀਰ ਬਾਦਲ 2022 ਦੀ ਇਲੈਕਸ਼ਨ ਦੀ ਤਿਆਰੀ ਦੇ ਮੂਡ ਦੇ ਵਿੱਚ ਨਜ਼ਰ ਆ ਰਹੇ ਨੇ। ਉਧਰੋਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ MLAs ਨੇ ਉਹਨਾਂ ਸਾਰਿਆਂ ਨਾਲ ਮੀਟਿੰਗ ਕੀਤੀ ਆ। ਕੇਜਰੀਵਾਲ ਨੇ ਇਹਨਾਂ ਨੂੰ ਕਿਹਾ ਗਾ, ਸਮਝਾਇਆ ਗਾ ਕਿ ਕਿਸ ਤਰੀਕੇ ਦੇ ਨਾਲ ਲੋਕਾਂ 'ਚ ਜਾਇਆ ਜਾਵੇ, ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਨਾਲ ਜੋੜਿਆ ਜਾਵੇ। ਉਹਨਾਂ ਨੇ ਆਪਣੇ ਤੌਰ ਦੇ ਉੱਤੇ ਪੂਰੀ ਤਿਆਰੀ ਜਿਹੜੀ ਆਮ ਆਦਮੀ ਪਾਰਟੀ ਦੀ ਹੈ ਉਹ ਕੀਤੀ ਹੋਈ ਆ, ਔਰ ਮਿਸ਼ਨ 2022 ਨੂੰ ਲੈ ਕੇ ਉਹਨਾਂ ਨੇ ਚਰਚਾ ਕੀਤੀ ਆ। ਸੋ ਜਿਹਦੇ 'ਚੋਂ ਲੱਗਦਾ ਕਿ ਦੋਨੇ ਪਾਰਟੀਆਂ ਸਿਆਸੀ ਮਾਹੌਲ ਦੇ ਵਿੱਚ ਨਜ਼ਰ ਆ ਰਹੀਆਂ ਨੇ, ਔਰ ਦੋਨੇ ਪਾਰਟੀਆਂ ਦੇ ਵੱਲੋਂ ਆਪਣੀ ਪੂਰੀ ਵਾਹ ਜਿਹੜੀ ਉਹ ਲਾਈ ਜਾ ਰਹੀ ਹੈ। ਇਹਨਾਂ ਇਲੈਕਸ਼ਨ ਦੇ ਦੌਰਾਨ ਖੇਤੀ ਕਾਨੂੰਨ ਮੁੱਦਾ ਹੋਣਗੇ, ਕੇਂਦਰ ਦੇ ਖਿਲਾਫ ਇੱਕ ਮਾਹੌਲ ਬਣੂਗਾ, ਔਰ ਕਿਸਾਨੀ ਵੋਟ ਬੈਂਕ ਹੈਗਾ ਜਿਹੜਾ ਉਹ ਕਿਸ ਪਾਸੇ ਜਾਊਗਾ ਇਹ ਤਾਂ ਅਜੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਊ। ਲੇਕਿਨ ਦੋਨਾਂ ਪਾਰਟੀਆਂ ਨੇ ਜ਼ੋਰ ਲਾਇਆ ਕਿ ਸਾਡੇ ਕਣੀ ਆਵੇ। ਉਧਰ ਕਾਂਗਰਸ ਪਾਰਟੀ ਵੀ ਜ਼ੋਰ ਲਾ ਰਹੀ ਹੈ। ਉਹਨਾਂ ਨੇ ਨਵਜੋਤ ਸਿੰਘ ਸਿੱਧੂ ਦਾ ਲਾਹਾ ਲੈਣ ਦੇ ਲਈ, ਔਰ ਹੁਣ ਤੱਕ ਕੈਪਟਨ ਅਮਰਿੰਦਰ ਸਿੰਘ ਵੀ ਸਰਗਰਮ ਨਜ਼ਰ ਆ ਰਹੇ ਨੇ। ਤਾਂ ਇਹ ਸਾਰੇ ਕੱਥ ਦੇ ਵਿੱਚੋਂ ਪਰ ਫਿਰ ਵੀ ਕਾਂਗਰਸ ਪਾਰਟੀ ਦੀਆਂ ਨਾਕਾਮੀਆਂ ਨੇ ਜਿਹੜੀਆਂ ਉਹ ਉਹਨਾਂ ਨੂੰ ਮਤਲਬ ਨਜ਼ਰਅੰਦਾਜ਼ ਨਹੀਂ ਕਰਨ ਦੇ ਰਹੀਆਂ। ਹੁਣ ਪਿਛਲੇ ਦਿਨੀ ਖੇਡ ਮੰਤਰੀ ਨੇ ਗਿੱਲ ਸਾਹਿਬ ਕੈਪਟਨ ਅਮਰਿੰਦਰ ਸਿੰਘ ਦੇ ਸਭ ਤੋਂ ਨੇੜਲੇ ਰਾਣਾ ਸੋਢੀ, ਉਹਨਾਂ ਨੇ ਸ਼ਹੀਦ ਊਧਮ ਸਿੰਘ ਦਾ ਬੁੱਤ ਲਾਇਆ, ਉੱਥੇ ਨਾ ਹੀ ਗਲਤ ਲਿਖਤਾ ਊਧਮ ਸਿੰਘ ਦਾ, ਰਾਮ ਰਹੀਮ ਸਿੰਘ ਲਿਖਤਾ ਬੱਲੇ, ਔਰ ਉਹਦਾ ਹੀ ਉਦਘਾਟਨ ਕਰਕੇ ਰਾਮ ਰਹੀਮ ਸਿੰਘ ਲਿਖੇ ਦਾ ਹੀ ਉਦਘਾਟਨ ਕਰਕੇ। ਔਰ ਇਹ ਜਿਹੜੀ ਸਥਿਤੀ ਬਣੀ ਹੋਈ ਹੈ, ਸਥਿਤੀ ਦੇ ਵਿੱਚ ਇਉਂ ਲੱਗਦਾ ਹੈ ਕਿ ਕਿਉਂਕਿ ਅਕਾਲੀ ਦਲ ਨੂੰ ਪਹਿਲਾਂ ਦੇਖ ਲਿਆ ਪੰਜਾਬ ਦੇ ਲੋਕਾਂ ਨੇ 10 ਸਾਲ, ਉਹਨਾਂ ਨੇ ਪੰਜਾਬ ਦੇ ਲੋਕਾਂ ਦਾ ਭਲਾ ਨਹੀਂ ਕੀਤਾ। ਹੁਣ ਜਿਹੜੇ ਸੁਖਬੀਰ ਬਾਦਲ ਅੱਜ ਵੀ ਐਲਾਨ ਕਰ ਰਹੇ ਨੇ, ਸਵਾਲ ਤਾਂ ਬਣਦਾ ਹੈ ਕਿ 10 ਸਾਲ ਦੇ ਵਿੱਚ ਤੁਸੀਂ ਇਹ ਕਿਉਂ ਨਾ ਕੀਤਾ। ਕੋਈ ਹੋਰ ਕਹੇ ਗਿੱਲ ਸਾਹਿਬ, ਕੋਈ ਉਹ ਭਗਵੰਤ ਮਾਨ ਕਹਿ ਸਕਦਾ ਮੈਨੂੰ ਮੁੱਖ ਮੰਤਰੀ ਬਣਾ ਦਿਓ, ਮੈਂ ਆਹ ਕੰਮ ਕਰ ਦੂੰ। ਜਿਨ੍ਹਾਂ ਨੇ ਲਗਾਤਾਰ 5 ਵਾਰ ਮੁੱਖ ਮੰਤਰੀਸ਼ਿਪ ਤੁਹਾਡੇ ਘਰੇ ਰਹੀ ਹੋਵੇ, 10 ਸਾਲ ਤੁਸੀਂ ਪਿੱਛੇ ਜਿਹੜਾ ਪੰਜਾਬ ਦੇ ਵਿੱਚ ਰਾਜ ਕੀਤਾ ਹੋਵੇ, ਤੇ ਤੁਸੀਂ ਹੁਣ ਆ ਕੇ ਕਹੋ ਕਿ ਮੈਨੂੰ ਇਲੈਕਸ਼ਨ ਜਿਤਾਓ, ਮੈਂ ਤੁਹਾਨੂੰ ਆਹ ਵਾਅਦੇ ਪੂਰੇ ਕਰੂੰ, ਪਹਿਲਾਂ ਕਿਉਂ ਨਾ ਕੀਤੇ। ਇਹ ਸਵਾਲ ਦਾ ਜਵਾਬ ਦੇਣਾ ਬਣਦਾ। ਇਹੀ ਸਵਾਲ ਦਾ ਜਵਾਬ ਲੋਕ ਕਾਂਗਰਸ ਤੋਂ ਮੰਨਣਗੇ, ਇਹੀ ਕੇਜਰੀਵਾਲ ਤੋਂ ਵੀ ਮੰਗਣਗੇ। ਅੱਜ ਦਿੱਲੀ ਦੇ ਵਿੱਚ ਵਿਧਾਇਕਾਂ ਦੀ ਦਿੱਲੀ ਦਿਆਂ ਦੀ ਤਨਖਾਹ ਵਧਾ ਕੇ 90-90 ਹਜ਼ਾਰ ਕਰਤੀ ਕਿ ਤੁਸੀਂ ਤਾਂ ਕਹਿੰਦੇ ਸੀ ਅਸੀਂ ਸੇਵਾ ਕਰਨ ਆਏ ਆ, ਤਾਂ ਫਿਰ ਵਿਧਾਇਕਾਂ ਨੂੰ ਐਡੇ ਗੱਫੇ ਕਿਉਂ ਦਿੱਤੇ ਜਾ ਰਹੇ ਨੇ? ਜੇ ਸੇਵਾ ਕਰਨ ਆਏ ਹੋ ਤਾਂ ਵਿਧਾਇਕਾਂ ਨੂੰ ਇੰਨੇ ਪੱਤੇ ਕਿਉਂ ਦੇ ਰਹੇ ਹੋ? ਇਹ ਸਵਾਲ ਪੁੱਛਣਗੇ ਲੋਕ। ਜੀ ਗਿੱਲ ਸਾਹਿਬ, ਅੱਛਾ, ਰਾਜਨੀਤੀ ਬੜੀ ਭੈੜੀ ਹੈ। ਇਹ ਰਾਣਾ ਸੋਢੀ ਤੇ ਅਮਰਿੰਦਰ ਉਹਨਾਂ ਨਾਲ ਤਾਂ ਹੁਣ ਨਾ ਊਠ ਤੇ ਬੈਠੇ ਨੂੰ ਕੁੱਤਾ ਵੱਢਣਾ, ਪੁੱਠੀਆਂ ਗੱਲਾਂ। 31 ਅਗਸਤ ਕਹਿ ਰਿਹਾ, ਉਹ ਰਾਮ ਰਹੀਮ ਸਿੰਘ ਲਿਖ ਰਿਹਾ, ਪਤਾ ਹੀ ਨਹੀਂ ਕੀ ਹੋ ਰਿਹਾ।
ਬਸ ਠੀਕ ਹੈ, ਜਦ ਦਿਲ ਤੇ ਰੂਹ ਤੇ ਸਰੀਰ ਅੱਡ ਹੋਵੇ ਫਿਰ ਇਸ ਤਰ੍ਹਾਂ ਹੀ ਹੁੰਦਾ ਕੁਦਰਤ ਦਾ ਕੋਈ ਵਰਤਾਰਾ ਜਿਹੜਾ ਚੱਲ ਰਿਹਾ। ਅੱਛਾ, ਹੁਣ ਪਾਰਟੀ ਬਦਲਣ ਦੀਆਂ ਕਹਾਣੀਆਂ ਬਹੁਤ ਚੱਲ ਰਹੀਆਂ ਨੇ। ਕਹਿੰਦੇ ਉਧਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਤਿਆਰੀ ਹੈ ਤੇ ਇੱਧਰ ਰਾਮੂ ਵਾਲੀਏ ਦੀ ਕੁੜੀ ਭਾਜਪਾ ਵੱਲ ਨੂੰ ਜਾਂਦੀ ਹੈ। ਕੀ ਕਹਾਣੀ ਬਣੂ ਹੁਣ? ਜੀ ਗਿੱਲ ਸਾਹਿਬ, ਰਾਮੂ ਵਾਲੀਆ ਦੀ ਕੁੜੀ ਭਾਜਪਾ ਜੁਆਇਨ ਕਰ ਗਈ। ਰਾਮੂ ਵਾਲੀਆ ਕਹਿੰਦਾ ਮੈਨੂੰ ਟੈਲੀਵਿਜ਼ਨ ਤੋਂ ਪਤਾ ਲੱਗਿਆ, ਕਹਿੰਦਾ ਮੇਰੀ ਕੁੜੀ ਭਾਜਪਾ ਜੁਆਇਨ ਕਰ ਗਈ, ਰੋ ਰਿਹਾ ਸੀ। ਹੁਣ ਸਵਾਲ ਤਾਂ ਇਹ ਬਣਦਾ ਰਾਮੂ ਵਾਲੀਆ ਸਾਹਿਬ ਵੀ ਤੁਸੀਂ ਉਹਨੂੰ ਉਂਗਲ ਫੜ ਕੇ ਤੋਰਿਆ ਆਪਦੀ ਕੁੜੀ ਨੂੰ। ਇਹ ਰਾਮੂ ਵਾਲੀਆ ਆਪ ਕਹਿੰਦਾ ਮੈਂ ਆਪਦੀ ਕੁੜੀ ਨੂੰ ਕਹਿੰਦਾ ਰਾਜਨੀਤੀ ਚ ਉਂਗਲ ਫੜ ਕੇ ਲਿਆਇਆ। ਤਾਂ ਫਿਰ ਇਹ ਤਾਂ ਹੁਣ ਤੱਕ ਚੱਲਦਾ ਆ ਕਿ ਜਿਹੋ ਜੇ ਫਿਰ ਤੁਸੀਂ ਸੀ ਰਾਮੂ ਵਾਲੀਆ ਸਾਹਿਬ, ਉਹ ਜੀ ਤੁਹਾਡੀ ਕੁੜੀ ਨਿਕਲੀ। ਤੁਹਾਡਾ ਵੀ ਤਾਂ ਟੈਲੀਵਿਜ਼ਨ ਤੇ ਪਤਾ ਲੱਗਿਆ ਸੀ ਬਾਦਲਾਂ ਨੂੰ ਵੀ ਤੁਸੀਂ ਮੁੱਖ ਮੰਤਰੀ ਦੀ ਸਹੁੰ ਚੁੱਕ ਰਹੇ ਹੋ, ਤੇ ਉਹੀ ਕੁਛ ਹੁਣ ਤੁਹਾਨੂੰ ਪਤਾ ਲੱਗਿਆਗਾ। ਸੋ ਇਹ ਗਿੱਲ ਸਾਹਿਬ ਅਸਲ ਦੇ ਵਿੱਚ ਰਾਮੂ ਵਾਲੀਆ ਆਪ ਹਰਕ੍ਰਿਸ਼ਨ ਸਰਜੀਤ ਦਾ ਚੇਲਾ ਰਿਹਾਗਾ। ਹਰਕ੍ਰਿਸ਼ਨ ਸਰਜੀਤ ਦਾ ਕੋਈ ਪਤਾ ਨਹੀਂ ਸੀ ਕਿੱਧਰੋਂ ਕਿੱਧਰ ਨੂੰ ਪਲਟੀਆਂ ਮਾਰਦਾ ਸੀ। ਔਰ ਬਲਵੰਤ ਸਿੰਘ ਰਾਮੂ ਵਾਲੀਆ ਨੇ ਆਪਣੀ ਸਾਰੀ ਉਮਰ ਬਲਵੰਤ ਸਿੰਘ ਰਾਮੂ ਵਾਲੀਆ ਨੇ ਆਪਦੇ ਇਹਦੇ ਬ੍ਰਦਰ ਨੇ ਵੀ ਜੋ ਗੱਲਾਂ ਕੀਤੀਆਂ, ਅੱਜ ਕੱਲ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈ ਔਰ ਉਹ ਲੋਕਾਂ ਦੇ ਸਾਹਮਣੇ ਨੇ। ਔਰ ਬਲਵੰਤ ਸਿੰਘ, ਹਾਂ ਇਹ ਜ਼ਰੂਰ ਹੈ ਕਿ ਅੱਜ ਬਾਪੂ ਕਰਨੈਲ ਸਿੰਘ ਪਾਰਸ ਜਿਨ੍ਹਾਂ ਨੇ ਚੰਗਾ ਲਿਖਿਆ, ਚੰਗਾ ਗਾਇਆ, ਚੰਗਾ ਬੋਲਿਆ, ਔਰ ਉਹਨਾਂ ਦੀ ਆਤਮਾ ਨੂੰ ਜ਼ਰੂਰ ਝੰਜੋੜਿਆ ਹੋਊ ਕਿ ਜਦੋਂ ਉਹਨਾਂ ਦੀ ਪੋਤੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਗਈ ਹੈ। ਲੇਕਿਨ ਬਲਵੰਤ ਸਿੰਘ ਰਾਮੂ ਵਾਲੀਆ ਹੁਣ ਰੋ ਰਿਹਾ, ਉਹ ਕਹਿੰਦਾ ਮੈਂ ਅੱਜ ਤੋਂ ਬਾਅਦ ਕੁੜੀ ਨਾਲ ਸੰਪਰਕ ਨਹੀਂ ਰੱਖੂੰਗਾ। ਉਹਨੇ ਬਹੁਤ ਵੱਡੀ ਗਲਤੀ ਕੀਤੀ, ਉਹਨੇ ਧਰੋਹ ਕੀਤਾ, ਉਹਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ। ਇਹ ਤਾਂ ਠੀਕ ਹੈ ਕਿ ਉਹਨੇ ਗਿੱਲ ਸਾਹਿਬ ਇਉਂ ਤਾਂ ਲੱਗਦਾ ਹੈ ਕਿ ਕੁੜੀ ਨੇ ਸਿਆਸੀ ਤੌਰ ਦੇ ਉੱਤੇ ਕੋਈ ਵਧੀਆ ਸਟੈਪ ਨਹੀਂ ਚੁੱਕਿਆ, ਇਸ ਸਮੇਂ 'ਚ ਭਾਜਪਾ ਜੁਆਇਨ ਕਰ ਗਈ। ਹਾਂ, ਇਹ ਹੋ ਸਕਦਾ ਕਿ ਉਹਦਾ ਪਤੀ ਬਿਜ਼ਨਸਮੈਨ ਹੈ, ਜ਼ਰੂਰੀ ਹੋ ਸਕਦਾ ਕਿ ਉਹਨੂੰ ਕੋਈ ਬਿਜ਼ਨਸ ਦੇ ਵਿੱਚ ਭਾਜਪਾ ਨੇ ਲਾਹਾ ਦਿੱਤਾ ਹੋਵੇ। ਬਾਕੀ ਯੂਪੀ 'ਚ ਇਲੈਕਸ਼ਨ ਹੋਣ ਜਾ ਰਹੀ ਹੈ, ਉੱਥੇ ਰਾਮੂ ਵਾਲੀਆ ਨੇ ਜਾ ਕੇ ਪੰਜਾਬ ਦੀਆਂ ਗੱਲਾਂ ਕਰਨੀਆਂ ਸੀ। ਉੱਥੇ ਰਾਮੂ ਵਾਲੀਆ ਨੇ ਜਾ ਕੇ ਬਹੁਤ ਵੱਡੇ ਹੋਰ ਜਿਹੜੇ ਪ੍ਰਤੀਬਿੰਬ ਸਿਰਜਣੇ ਸੀ, ਜਿਹਦੇ ਲਈ ਉਹਨਾਂ ਨੇ ਰਾਮੂ ਵਾਲੀਆ ਦੀ ਕੁੜੀ ਨੂੰ ਹੀ ਭਾਜਪਾ ਜੁਆਇਨ ਕਰਾਤੀ। ਕੋਈ ਵੱਡਾ ਮਸਲਾ ਹੈਗਾ, ਲੇਕਿਨ ਬਲਵੰਤ ਸਿੰਘ ਰਾਮੂ ਵਾਲੀਆ ਨੂੰ ਘੱਟੋ ਘੱਟ ਆਪਦੀ ਪੀੜ੍ਹੀ ਥੱਲੇ ਸੋਟੀ ਫੇਰ ਲੈਣੀ ਚਾਹੀਦੀ ਹੈ ਕਿ ਕਿਉਂ ਹੋਇਆ ਤੇ ਕੀ ਉਹ ਸਾਰੀ ਉਮਰ ਇਹੀ ਕੁਛ ਕਰਦੇ ਰਹੇ ਨੇ ਰਾਮੂ ਵਾਲੀਆ ਸਾਹਿਬ। ਤੋਂ ਹੁਣ ਜ਼ਿੰਦਗੀ ਦੇ ਆਖਰੀ ਪੀਰੀਅਡ ਦੇ ਵਿੱਚ ਉਹਨਾਂ ਨੂੰ ਇਹ ਜਿਹੜਾ ਸਾਰਾ ਘਟਨਾਕ੍ਰਮ ਆ ਉਹ ਦੇਖਣਾ ਪਿਆਗਾ। ਉਧਰ ਕੈਰੋਂ ਪਰਿਵਾਰ ਦੀ ਵੀ ਗਿੱਲ ਸਾਹਿਬ ਤੁਸੀਂ ਗੱਲ ਕੀਤੀ ਹੈ, ਤਾਂ ਉਹ ਵੀ ਲੱਗਦਾ ਗਾ ਕੰਤੋਹਾਂ ਚੱਲ ਰਹੀਆਂ, ਸੋਸ਼ਲ ਮੀਡੀਆ ਤੇ ਮਾਹੌਲ ਬਣਿਆ ਹੋਇਆਗਾ ਕਿ ਕੈਰੋਂ ਪਰਿਵਾਰ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਛੱਡ ਸਕਦਾ ਹੈ। ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਇਸ ਸਮੇਂ ਭਾਵੇਂ ਉਹ ਸਿਆਸੀ ਤੌਰ ਦੇ ਉੱਤੇ ਬਹੁਤੇ ਸਰਗਰਮ ਨਹੀਂ ਹਨ, ਲੇਕਿਨ ਉਹਨਾਂ ਦੇ ਹੁੰਦਿਆਂ ਅਗਰ ਉਹਨਾਂ ਦੀ ਕੁੜੀ ਤੇ ਉਹਨਾਂ ਦਾ ਜਵਾਈ ਹੋਰ ਕਿਸੇ ਪਾਰਟੀ ਦੇ ਵਿੱਚ ਜਾਂਦੇ ਨੇ ਤਾਂ ਇਹ ਪ੍ਰਕਾਸ਼ ਸਿੰਘ ਬਾਦਲ ਦੇ ਲਈ ਵੀ ਕੋਈ ਬਹੁਤੀ ਅੱਛੇ ਦਿਨ ਨਹੀਂ ਹੋਣਗੇ। ਉਹਦੀ ਕਨਸੋ ਬਹੁਤ ਚੱਲ ਰਹੀ ਹੈ, ਚਰਚਾ ਬਹੁਤ ਚੱਲ ਰਹੀ ਹੈ। ਜੀ ਨਮਕਿਨ ਸਿੰਘ ਪੱਤੀ ਨਾਲ ਦੇਸ਼ ਪੰਜਾਬ ਦੇ ਝਰੋਖੇ ਚੋਂ ਗੱਲਬਾਤ ਚੱਲ ਰਹੀ ਹੈ। ਅੱਛਾ ਨਵਕਿਰਨ, ਇਹ ਦੱਸਿਓ ਜੀ ਕਿ ਸਮੇਧ ਸੈਣੀ ਉਹਨਾਂ ਤੇ ਕੋਈ ਹੋਰ ਕੇਸ ਦਰਜ ਹੋਇਆ ਜੀ? ਜੀ ਗਿੱਲ ਸਾਹਿਬ, ਸਮੇਧ ਸਿੰਘ ਸੈਣੀ ਦੀਆਂ ਸਮੱਸਿਆਵਾਂ ਹੁਣ ਵੱਧ ਰਹੀਆਂ ਨੇ। ਸਮੇਧ ਸਿੰਘ ਸੈਣੀ ਨੂੰ ਭਾਵੇਂ ਕੋਟਕਪੂਰਾ ਜੀ ਗਿੱਲ ਸਾਹਿਬ। ਗਿੱਲ ਸਾਹਿਬ, ਅੱਛਾ ਸਮੇਧ ਸੈਣੀ ਉਹਨਾਂ ਤੇ ਕੇਸ ਦਰਜ ਹੋਇਆ ਜੀ, ਹੋਰ ਕੋਈ? ਜੀ ਗਿੱਲ ਸਾਹਿਬ, ਸਮੇਧ ਸਿੰਘ ਸੈਣੀ ਦੇ ਉੱਤੇ ਇੱਕ ਨਵਾਂ ਕੇਸ ਆ ਜਿਹੜਾ ਉਹ ਦਰਜ ਹੋਇਆ। ਸਮੇਧ ਸੈਣੀ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਹੁਣ ਮੋਹਾਲੀ ਦੇ ਵਿੱਚ ਇੱਕ ਕੇਸ ਸਮੇਧ ਸਿੰਘ ਸੈਣੀ ਦੇ ਉੱਤੇ ਦਰਜ ਹੋਇਆ ਕਿ ਉਹਨੇ ਆਮਦਨ ਤੋਂ ਵੱਧ ਸੰਪੱਤੀ ਜਟਾਈ ਹੈ ਔਰ ਇੱਕ ਕੋਠੀ ਦਾ ਵੀ ਜ਼ਿਕਰ ਆ ਜਿਹੜਾ ਉਹ ਕੀਤਾ ਗਿਆ। ਔਰ ਵਿਜੀਲੈਂਸ ਬਿਊਰੋ ਨੇ ਸਮੇਧ ਸਿੰਘ ਸੈਣੀ ਦੀ ਗ੍ਰਿਫਤਾਰੀ ਦੇ ਲਈ ਯਤਨ ਆਰੰਭੇ ਨੇ। ਹੁਣ ਵਿਜੀਲੈਂਸ ਬਿਊਰੋ ਨੇ ਸਮੇਧ ਸਿੰਘ ਸੈਣੀ ਦੀ ਗ੍ਰਿਫਤਾਰੀ ਦੇ ਲਈ ਪੰਜਾਬ, ਹਿਮਾਚਲ ਸਮੇਤ ਕਈ ਥਾਵਾਂ ਤੇ ਛਾਪੇਮਾਰੀ ਹੈ ਜਿਹੜੀ ਸ਼ੁਰੂ ਕੀਤੀ ਆ। ਪਤਾ ਇਹ ਲੱਗਿਆ ਕਿ ਜਦੋਂ ਇਹ DGP ਰਿਹਾ ਉਸ ਵਕਤ ਇਹਨੇ ਨਾਮੀ ਬੇਨਾਮੀ ਬਹੁਤ ਸਾਰੀ ਜਾਇਦਾਦ ਇਕੱਠੀ ਕੀਤੀ ਆ। ਬਹੁਤ ਸਾਰੇ ਲੋਕ ਗਿੱਲ ਸਾਹਿਬ ਦੱਸਦੇ ਵੀ ਨੇ ਕਿ ਮੁੰਡਾ ਚੱਕ ਕੇ ਕਹਿ ਦੇਣਾ ਇੰਨੇ ਲੱਖ ਲਿਆਓ, ਮਨ ਕਰਿਆ ਤਾਂ ਲੱਖ ਲੈ ਕੇ ਵੀ ਉਸ ਤੋਂ ਬਾਅਦ ਜਿਹੜਾ ਉਹ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦੇਣਾ, ਔਰ ਨਹੀਂ ਤਾਂ ਛੱਡ ਵੀ ਦਿੰਦਾ ਸੀ ਬਹੁਤ ਵਾਰ। ਬਹੁਤ ਸਾਰੇ ਲੋਕਾਂ ਨੂੰ ਚੱਕ ਕੇ ਇਸ ਤਰੀਕੇ ਦੇ ਨਾਲ ਇਹਨੇ ਫਰੌਤੀਆਂ ਨੇ ਜਿਹੜੀਆਂ ਉਸ ਵਕਤ ਲਈਆਂ। ਉਹ ਨਾਮੀ ਬੇਨਾਮੀ ਜਾਇਦਾਦ, ਉਹ ਜਿਹੜੇ ਆਮਦਨ ਤੋਂ ਵੱਧ ਸੰਪੱਤੀ ਜਿਹਦਾ ਕੋਈ ਮੇਲ ਨਹੀਂ ਹੈ ਕਾਗਜ਼ਾਂ ਦੇ ਵਿੱਚ, ਸੋ ਉਹਦਾ ਕੇਸ ਰਜਿਸਟਰ ਹੋਇਆ। ਹੁਣ ਇਹਦੀ ਅਰੈਸਟ ਇਸ ਮਸਲੇ ਦੇ ਵਿੱਚ ਹੋ ਸਕਦੀ ਹੈ। ਸੋ ਜੇ ਸਰਕਾਰ ਚਾਹੇ ਤਾਂ ਸਮੇਧ ਸਿੰਘ ਸੈਣੀ ਸਲਾਖਾਂ ਦੇ ਪਿੱਛੇ ਹੋ ਸਕਦਾ, ਪਰ ਜੇ ਹੁਣ ਤੱਕ ਜਿਵੇਂ ਸਰਕਾਰਾਂ ਦੀ ਮਿਹਰਬਾਨੀ ਇਹਦੇ ਉੱਤੇ ਚੱਲਦੀ ਆਈ ਆ
ਤਾਂ ਉਹਦੇ 'ਚ ਇਹ ਵੀ ਹੋ ਸਕਦਾ ਕਿ ਇਸ ਕੇਸ ਦੇ ਵਿੱਚ ਵੀ ਸਰਕਾਰ ਦੀ ਮਿਹਰਬਾਨੀ ਰਹੇ। ਸੋ ਇਹ ਆਉਣ ਵਾਲੇ ਦਿਨਾਂ 'ਚ ਸਪਸ਼ਟ ਹੋ ਜਾਊਗਾ ਕਿ ਸਰਕਾਰ ਚਾਹੁੰਦੀ ਕੀ ਹੈ ਇਸ ਮਸਲੇ 'ਚ ਜੀ। ਅੱਛਾ, ਰਣਜੀਤ ਸਾਗਰ ਡੈਮ ਤੇ ਇੱਕ ਹੈਲੀਕਾਪਟਰ ਫੌਜ ਦਾ ਡਿੱਗ ਪਿਆ ਜੀ, ਕੀ ਕਰਨ ਗਏ ਸੀ ਉੱਧਰ? ਜੀ ਗਿੱਲ ਸਾਹਿਬ, ਇਹ ਫੌਜ ਦਾ ਇੱਕ ਹੈਲੀਕਾਪਟਰ ਆ ਜਿਹੜਾ ਉਹ ਗਸ਼ਤ ਕਰ ਰਿਹਾ ਸੀਗਾ ਅੱਜ, ਔਰ ਇਸੇ ਦਰਮਿਆਨ ਇਹ ਹੈਲੀਕਾਪਟਰ ਆ ਜਿਹੜਾ ਰਣਜੀਤ ਸਾਗਰ ਡੈਮ ਦੇ ਵਿੱਚ ਡਿੱਗ ਪਿਆ, ਔਰ ਉਸ ਤੋਂ ਬਾਅਦ ਬਹੁਤ ਸਾਰੀ ਕੋਸ਼ਿਸ਼ ਕੀਤੀ ਗਈ, ਲੇਕਿਨ ਦੋਨੋਂ ਪਾਇਲਟ ਨੇ ਜਿਹੜੇ ਉਹ ਅਜੇ ਤੱਕ ਲਾਪਤਾ ਨਜ਼ਰ ਆ ਰਹੇ ਨੇ। ਇਸ ਦੇ ਵਿੱਚ ਇੱਕ ਪਾਇਲਟ AS ਬਾਠ ਤੇ ਕੈਪਟਨ ਜਯੰਤ ਯੋਸ਼ੀ, ਉਹ ਦੋਵੇਂ ਸਵਾਰ ਸੀਗੇ, ਔਰ ਦੋਨੋਂ ਹੀ ਲਾਪਤਾ ਜਿਹੜੇ ਚੱਲ ਰਹੇ ਨੇ। ਪਠਾਨਕੋਟ ਸਮੇਤ ਪੂਰੇ ਏਰੀਏ ਦੇ ਵਿੱਚ ਜਿਹੜੀ ਇਸ ਵਕਤ ਉਹਨਾਂ ਦੀ ਭਾਲ ਕੀਤੀ ਜਾ ਰਹੀ ਆ ਜੀ ਗੱਲ ਸਾਹਿਬ। ਅੱਛਾ, ਓਲੰਪਿਕ ਖੇਡਾਂ ਦੇ ਵਿੱਚ ਭਾਰਤ ਦੀਆਂ ਕੁੜੀਆਂ ਬਹੁਤ ਮੱਲਾਂ ਮਾਰ ਰਹੀਆਂ ਜੀ। ਜੀ ਗੱਲ ਸਾਹਿਬ, ਭਾਰਤ ਦੀਆਂ ਕੁੜੀਆਂ ਨੇ ਬਹੁਤ ਸਾਰੀਆਂ ਮੱਲਾਂ ਮਾਰੀਆਂ ਨੇ, ਆਪਣੇ ਪੰਜਾਬ ਦੇ ਗੱਭਰੂਆਂ ਨੇ ਬਹੁਤ ਸਾਰੀਆਂ ਮੱਲਾਂ ਮਾਰੀਆਂ ਨੇ। ਭਾਰਤੀ ਕੁੜੀਆਂ ਪਹਿਲੀ ਵਾਰ ਸੈਮੀਫਾਈਨਲ ਦੇ ਵਿੱਚ ਪਹੁੰਚੀਆਂ ਨੇ। ਓਲੰਪਿਕ ਹਾਕੀ ਦੇ ਮੁਕਾਬਲਿਆਂ ਦੇ ਵਿੱਚ ਇੱਕ ਇਤਿਹਾਸ ਹੈਗਾ ਜਿਹੜਾ ਉਹ ਰਚਿਆ ਗਾ। ਆਸਟ੍ਰੇਲੀਆ ਨੂੰ 1-0 ਨਾਲ ਹਰਾ ਕੇ 48 ਸਾਲਾਂ 'ਚ ਪਹਿਲੀ ਵਾਰ ਆਖਰੀ ਚਾਰਾਂ ਦੇ ਵਿੱਚ ਭਾਰਤ ਨੇ ਥਾਂ ਜਿਹੜੀ ਹੈ ਉਹ ਬਣਾਈ ਹੈਗੀ। ਔਰ ਜਿਹੜੀ ਕੁੜੀ ਗੁਰਜੀਤ ਕੌਰ ਨੇ ਗੋਲ ਕੀਤਾ ਗਿੱਲ ਸਾਹਿਬ, ਉਹਦੇ ਘਰ ਦੇ ਵਿੱਚ ਬਹੁਤ ਖੁਸ਼ੀਆਂ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ ਗਾ। ਚੇਤਨਪੁਰਾ ਦੇ ਨੇੜੇ ਇੱਕ ਛੋਟਾ ਜਿਹਾ ਪਿੰਡ ਹੈਗਾ, ਉਸ ਪਿੰਡ ਦੀ ਇਹ ਕੁੜੀ ਹੈ ਜਿਹੜੀ ਉਹ ਰਹਿਣ ਵਾਲੀ ਹੈ ਮਿਆਦੀ ਕਲਾਂ, ਉਹ ਉੱਥੋਂ ਦੀ ਜੰਪਲ ਹੈਗੀ। ਇਸ ਤੋਂ ਇਲਾਵਾ ਗਿੱਲ ਸਾਹਿਬ, ਪੰਜਾਬ ਦੀ ਕੁੜੀ ਕਮਲਪ੍ਰੀਤ ਕੌਰ ਜਿਹੜੀ ਮਲੋਟ ਖੇਤਰ ਦੀ, ਉਹਨੇ ਡਿਸਕਸ ਥਰੋ ਦੇ ਵਿੱਚ 6ਵਾਂ ਸਥਾਨ ਆ ਜਿਹੜਾ ਪ੍ਰਾਪਤ ਕੀਤਾ। ਭਾਰਤ ਨੂੰ 2 ਮੈਡਲ ਮਿਲੇ ਨੇ, ਦੋਨੇ ਕੁੜੀਆਂ ਨੇ ਲਏ ਨੇ ਭਾਰਤ ਦੀਆਂ ਨੇ। ਸੋ ਕੁੜੀਆਂ ਜਿਹੜਾ ਇਤਿਹਾਸ ਹੈਗਾ ਉਹ ਰਚ ਰਹੀਆਂ। ਅੱਜ ਸਿੰਧੂ ਉਹ ਕਾਂਸੀ ਦਾ ਤਗਮਾ ਜਿੱਤਣ ਤੋਂ ਬਾਅਦ ਭਾਰਤ ਪਰਤੀ ਹੈ, ਬਹੁਤ ਸ਼ਾਨਦਾਰ ਸਵਾਗਤ ਆ ਜਿਹੜਾ ਉਹਦਾ ਕੀਤਾ ਗਿਆ ਗਾ। ਭਾਰਤੀ ਹਾਕੀ ਟੀਮ ਭਾਵੇਂ ਅੱਜ ਮੈਚ ਆ ਜਿਹੜਾ ਉਹ ਹਾਰੀ ਹੈਗੀ, ਔਰ ਭਾਰਤੀ ਹਾਕੀ ਟੀਮ ਆ ਜਿਹੜੀ ਹੁਣ 3ਜੇ ਨੰਬਰ ਦੇ ਮੁਕਾਬਲੇ ਦੇ ਲਈ ਜੂਜੂ 5 ਅਗਸਤ ਨੂੰ ਜਿਹੜਾ ਮੈਚ ਆ ਭਾਰਤ ਦਾ ਜਰਮਨੀ ਦੇ ਨਾਲ ਹੋਣਾ ਗਾ। ਲੇਕਿਨ ਇਹ ਵੀ ਮਾਣ ਵਾਲੀ ਗੱਲ ਹੈ ਕਿ ਭਾਰਤ ਦੀ 16 ਮੈਂਬਰੀ ਹਾਕੀ ਦੀ ਟੀਮ ਜਿਹੜੀ ਆਖਰੀ ਚੌਂ ਦੇ ਵਿੱਚ ਪਹੁੰਚੀ ਹੈ, ਔਰ ਹੁਣ 3ਜੇ ਨੰਬਰ ਦੇ ਲਈ 5 ਅਗਸਤ ਨੂੰ ਕਸ਼ਮਕਸ਼ ਕਰੂ। 16 ਮੈਂਬਰੀ ਉਸ ਟੀਮ ਦੇ ਵਿੱਚ 8 ਖਿਡਾਰੀ ਪੰਜਾਬ ਦੇ ਨੇ ਆਪਣੇ ਦੇ, ਕਪਤਾਨ ਸਮੇਤ। ਸੋ ਇਹ ਵੀ ਮਾਣ ਵਾਲੀ ਗੱਲ ਹੈ। ਸੋ ਇਹ ਗਿੱਲ ਸਾਹਿਬ, ਓਲੰਪਿਕ ਖੇਡਾਂ ਦੇ ਵਿੱਚ ਭਾਵੇਂ ਚੀਨ, ਅਮਰੀਕਾ ਵਰਗੇ ਮੁਲਕ ਮੋਹਰੀ ਰੋਲ ਅਦਾ ਕਰ ਰਹੇ ਨੇ, ਲੇਕਿਨ ਭਾਰਤ ਨੂੰ ਇਸ ਵਿਸ਼ੇ ਦੇ ਉੱਤੇ ਸੋਚਣਾ ਜ਼ਰੂਰ ਚਾਹੀਦਾ ਕਿ ਸਾਡੇ ਦੇਸ਼ 'ਚ ਯੂਥ ਸਭ ਤੋਂ ਵੱਧ, ਔਰ ਸਾਡੇ ਨੌਜਵਾਨ ਐਡੀ ਵੱਡੀ ਗਿਣਤੀ ਦੇ ਹੋਣ ਦੇ ਬਾਵਜੂਦ ਸਰਕਾਰਾਂ ਉਹ ਸਹੂਲਤਾਂ ਨਹੀਂ ਪ੍ਰੋਵਾਈਡ ਕਰਦੀਆਂ ਕਿ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਾਡੇ ਨੌਜਵਾਨ ਮੱਲਾਂ ਮਾਰ ਸਕਣ। ਫਿਰ ਵੀ ਆਪਣੇ ਪੱਧਰ ਦੇ ਉੱਤੇ ਤਿਆਰੀਆਂ ਕਰਕੇ ਜਿਹੜੇ ਨੌਜਵਾਨ ਇੱਥੋਂ ਤੱਕ ਪਹੁੰਚੇ ਨੇ, ਉਹਨਾਂ ਦੀ ਮਿਹਨਤ ਨੂੰ ਸਲਾਮ ਕਰਨਾ ਬਣਦਾ ਜੀ ਗਿੱਲ ਸਾਹਿਬ। ਅਖੀਰ ਦੇ ਵਿੱਚ ਦੱਸਿਓ ਜੀ, ਦਿੱਲੀ ਦੇ ਵਿੱਚ 9 ਸਾਲ ਦੀ ਬਾਲੜੀ ਨਾਲ ਬਲਾਤਕਾਰ ਹੋਇਆ ਰਾਜਧਾਨੀ ਦੇ ਵਿੱਚ। ਜੀ ਗਿੱਲ ਸਾਹਿਬ, ਇਹ ਬਹੁਤ ਮੰਦਭਾਗੀ ਘਟਨਾ ਅੱਜ ਵਾਪਰੀ ਹੈ, ਔਰ ਦਿੱਲੀ ਦੇ ਵਿੱਚ 9 ਸਾਲਾਂ ਦੀ ਦਲਿਤ ਪਰਿਵਾਰ ਦੇ ਨਾਲ ਸੰਬੰਧਿਤ ਇਸ ਨਾਬਾਲਗ ਬੱਚੀ ਦੇ ਨਾਲ ਰੇਪ ਹੋਇਆ। ਉਸ ਤੋਂ ਬਾਅਦ ਪਰਿਵਾਰ ਨੂੰ ਡਰਾਇਆ ਧਮਕਾਇਆ ਗਿਆ ਕਿ ਤੁਸੀਂ ਪੋਸਟਮਾਰਟਮ ਨਾ ਕਰਵਾਓ, ਜੇ ਪੋਸਟਮਾਰਟਮ ਕਰਵਾਓਗੇ ਉਹ ਅੰਗ ਕੱਢ ਲੈਂਦੇ ਨੇ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਪਰਿਵਾਰ ਦੀ ਬਿਨਾਂ ਸਹਿਮਤੀ ਦੇ ਬੱਚੀ ਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਗਿਆ। ਹੁਣ ਇਸ ਮਸਲੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਆਲਾ ਲੀਡਰ ਨੇ ਜਿਹੜੇ, ਉਹਨਾਂ ਤੇ ਵੀ ਸਵਾਲ ਉੱਠ ਰਹੇ ਨੇ, ਕਿਉਂਕਿ ਦਿੱਲੀ ਦੀ ਪੁਲਿਸ ਉਹਨਾਂ ਦੇ ਅੰਡਰ ਆਉਂਦੀ ਹੈ, ਗ੍ਰਹਿ ਵਿਭਾਗ ਅਮਿਤ ਸ਼ਾਹ ਜੀ ਦੇ ਅੰਡਰ ਆਉਂਦੀ ਹੈ, ਵੀ ਈਵਨ ਦਿੱਲੀ ਦੀ ਸਰਕਾਰ ਦੇ ਉੱਤੇ ਵੀ ਸਵਾਲ ਉੱਠ ਰਹੇ ਨੇ। ਲੇਕਿਨ ਇਹ ਜਿਹੜਾ ਪੂਰੇ ਦਾ ਪੂਰਾ ਮਸਲਾ, ਹੁਣ ਇਸ ਮਸਲੇ ਦੇ ਵਿੱਚ ਅੰਤਿਮ ਸੰਸਕਾਰ ਕਰਨ ਤੇ ਕਰਾਉਣ ਵਾਲੇ ਵੀ ਜਿਹੜੇ ਨੇ ਉਹ ਅਰੈਸਟ ਕੀਤੇ ਜਾ ਰਹੇ ਨੇ। ਸੋ ਬਹੁਤ ਮੰਦਭਾਗੀ ਗੱਲ ਹੈ। ਲਗਾਤਾਰ ਅਜਿਹੀਆਂ ਘਟਨਾਵਾਂ ਨੇ ਜਿਹੜੀਆਂ ਉਹ ਵਾਪਰ ਰਹੀਆਂ ਨੇ ਜੀ ਗਿੱਲ ਸਾਹਿਬ। ਧੰਨਵਾਦ ਜੀ। ਕੱਲ ਨੂੰ ਸਵੇਰੇ 9:15 ਵਜੇ ਫੇਰ ਮੁਲਾਕਾਤੀ ਹੋਏਗੀ। ਧੰਨਵਾਦ। ਸ਼ੁਕਰੀਆ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਦੁਨੀਆ ਦੇ ਵਿੱਚ ਆਪਣੀ ਧਾਂਕ ਆ ਜਿਹੜੀ ਉਸ ਨੂੰ ਰੱਖਣ ਲਈ ਵੱਡੇ ਦੇਸ਼ ਜਦ ਐਕਸਪੈਂਡ ਕਰਦੇ ਆ, ਜਿਵੇਂ ਚੀਨ ਨੇ ਸਾਊਥ ਚਾਈਨਾ ਸੀ ਦੇ ਵਿੱਚ ਜਿਹੜਾ ਆਪਣੀਆਂ ਆਈਲੈਂਡਸ ਬਣਾ ਦਿੱਤੀਆਂ, ਤੇ ਆਲੇ ਦੁਆਲੇ ਦੇ ਦੇਸ਼ ਜਿਹੜੇ ਨੇ ਉਹਨਾਂ ਨੂੰ ਉਹਨੇ ਗੌਲਿਆ ਹੀ ਨਹੀਂ, ਨਾ ਵੀਅਤਨਾਮ ਨੂੰ, ਨਾ ਫਿਲੀਪੀਨਸ ਨੂੰ, ਜਿੰਨੇ ਵੀ ਨੇੜੇ ਨੇ, ਮਲੇਸ਼ੀਆ, ਸਾਰੇ ਉਸ ਹਿੱਸੇ ਨੂੰ ਸਾਊਥ ਚਾਈਨਾ ਸੀ ਨੂੰ ਕਹਿੰਦਾ ਨਾ ਇਹ ਸਾਡਾ। ਅੱਛਾ, ਸੇਮ ਟੋਕਨ 'ਤੇ ਜੇ ਤੁਸੀਂ ਵੇਖਦੇ ਹੋ ਇੰਡੀਅਨ ਓਸ਼ਨ ਦੇ ਵਿੱਚ ਹੀ, ਇਸ ਮਹਾਸਾਗਰ ਦੇ ਵਿੱਚ ਜੇ ਚਾਰੇ ਪਾਸੇ
ਤਿੰਨ ਪਾਸੇ ਰਾਦਰ ਦੇਖੋ ਤੁਸੀਂ, ਸਿੰਗਾਪੁਰ ਆ ਉੱਪਰ, ਭਾਰਤ ਆ, ਤੇ ਨਾਲ ਅਰਬ ਹੈ, ਅਰਬ ਦੇ ਨਾਲ ਅਫਰੀਕਾ ਹੈ, ਤੇ ਸੈਂਟਰ ਦੇ ਵਿੱਚ ਡੀਗੋ ਗਾਰਸੀਆ ਜਿਹੜਾ ਇੱਕ ਆਈਲੈਂਡ ਹੈ, ਬ੍ਰਿਟਿਸ਼ ਇੰਡੀਅਨ ਓਸ਼ਨ ਟੈਰੀਟੋਰੀ ਹੈ, ਮਾਲਦੀਵਸ ਤੋਂ ਥੱਲੜੇ ਪਾਸੇ ਨੂੰ, ਯੂਰਪ ਵਾਲੇ ਪਾਸੇ ਨੂੰ। ਉੱਥੇ ਅਮਰੀਕਾ ਦਾ ਬਹੁਤ ਵੱਡਾ ਨੇਵੀ ਦਾ ਅੱਡਾ ਹੈ, ਅਤੇ ਉੱਥੇ B-52 B-2 ਬੋਂਬਰਸ ਉੱਥੇ ਨੇ, ਜਾਣੀ ਉੱਥੋਂ ਅੱਧੀ ਦੁਨੀਆ ਉਹਨਾਂ ਦੇ ਕਬਜ਼ੇ 'ਚ ਹੈ। ਜੇ ਤੁਸੀਂ ਦੇਖੋ ਸਾਰਾ ਹੀ ਜਿਹੜਾ ਅਫਰੀਕਾ ਇਹਦਾ ਕੰਟੀਨੈਂਟ, ਅਤੇ ਉਸ ਤੋਂ ਬਾਅਦ ਮਿਡਲ ਈਸਟ ਸਾਰਾ ਨੱਪੀ ਬੈਠਿਆ, ਉੱਥੋਂ ਅਰਬ ਦੇਸ਼ ਕੱਖ ਨਹੀਂ ਹੈ, ਅਤੇ ਨਾਲ ਓਮਾਨ ਦੇ ਨਾਲ ਮਸੀਰਾ ਆਈਲੈਂਡ ਹੈ ਇੱਕ, ਉੱਥੇ ਜਾਣ ਨਹੀਂ ਦਿੰਦੇ, ਉਹ 99 ਸਾਲ ਪਟੇ 'ਤੇ, ਉਹ ਮਸੀਰਾ ਆਈਲੈਂਡ 'ਤੇ ਇਹਨਾਂ ਦੀ ਨੇਵੀ ਬੈਠੀ ਹੈ। ਭਾਰਤ ਮਾਰ ਦੇ ਵਿੱਚ ਹੈ, ਅਤੇ ਦੂਜੇ ਬੰਨੇ ਚੀਨ। ਡੀਗੋ ਗਾਰਸੀਆ ਬਹੁਤ ਵੱਡਾ ਉਹਨਾਂ ਦਾ ਇੱਕ ਸਟੇਸ਼ਨ ਹੈ। ਅੱਛਾ, ਹੁਣ ਭਾਰਤ ਨੇ ਕੀ ਕੀਤਾ, ਮੌਰੀਸ਼ੀਅਸ ਦੇ ਵਿੱਚ ਬਹੁਤ ਲੋਕ ਆਪਣੇ ਕੰਮ ਕਰਦੇ ਆਉਂਦੇ ਆ, ਮੈਡਗਾਸਕਰ ਦੇ ਬਰਾਬਰ ਹੈ, ਦੂਰ ਹੈ ਇਹ ਡੀਗੋ ਗਾਰਸੀਆ ਤੋਂ, ਅਤੇ ਉੱਥੇ ਇੱਕ ਟਾਪੂ ਹੈ ਜਿਹਨੂੰ ਆਈਲੈਂਡ ਆਫ ਐਗਾਲੀਗਾ ਕਹਿੰਦੇ ਆ। ਉੱਥੇ ਭਾਰਤ ਨੇ ਨੇਵੀ ਬੇਸ ਬਣਾਇਆ, ਅਤੇ ਅਲ ਜਜ਼ੀਰਾ ਨੇ ਉਸ ਨੂੰ ਲੱਭ ਲਿਆ। ਇਹ ਐਗਾਲੀਗਾ ਜਿਹੜਾ ਹੈ ਮੌਰੀਸ਼ੀਅਸ ਤੋਂ ਦੀ ਮੇਨ ਆਈਲੈਂਡ ਤੋਂ 684 1100 ਕਿਲੋਮੀਟਰ ਹੈ, ਜਿੱਥੇ 300 ਬੰਦਾ ਰਹਿੰਦਾ ਹੈ, ਅਤੇ ਇੱਥੇ ਦੋ ਵੱਡੀਆਂ ਬੰਦਰਗਾਹਾਂ ਤੁਸੀਂ ਕਹਿੰਦੇ ਨੇ ਜੈਟੀਜ਼ ਜਿਹੜੀਆਂ ਨੇ ਉਹ, ਅਤੇ ਇੱਕ ਰਨਵੇ ਬਣਾਇਆ 3 ਕਿਲੋਮੀਟਰ ਲੰਬਾ। ਅੱਛਾ, ਇਸ ਏਰੀਏ 'ਚ ਇੰਡੀਅਨ ਓਸ਼ਨ ਲਾ ਲਓ, ਅਤੇ ਅੱਗੇ ਤੱਕ ਅਭਿਸ਼ੇਕ ਮਿਸ਼ਰਾ ਜਿਹੜੇ ਐਸੋਸੀਏਟ ਫੈਲੋ ਨੇ ਅਬਜ਼ਰਵਰ ਰਿਸਰਚ ਫਾਊਂਡੇਸ਼ਨ ਦੇ ORF ਦੇ ਥਿੰਕ ਟੈਂਕ ਨੇ ਦਿੱਲੀ 'ਚ, ਉਹਨਾਂ ਨੇ ਦੱਸਿਆ ਕਿ ਇੱਕ ਇੰਟੈਲੀਜੈਂਸ ਫੈਸਿਲਿਟੀ ਬਣਾਈ ਹੈ, ਏਅਰ ਅਤੇ ਨੈਵਲ ਪ੍ਰੈਜੈਂਸ ਇਸ ਖਿੱਤੇ ਦੇ ਵਿੱਚ। ਅਤੇ ਕਿੱਥੇ ਜਾ ਕੇ, ਮਤਲਬ ਮੌਰੀਸ਼ੀਅਸ, ਜੇ ਤੁਸੀਂ ਕਹੋ ਇਸ ਨੂੰ ਯੂਰਪ ਦੇ ਬਰਾਬਰ ਹੀ ਹੈ, ਇਹ 7-8 ਘੰਟੇ ਦੀ ਘੱਟੋ ਘੱਟ, ਯੂਰਪ ਨਾ ਕਹਾ ਮੋਜ਼ੰਬੀਕ ਦੇ ਬਰਾਬਰ ਹੈ, ਅਫਰੀਕਾ ਦੇ, ਸੌਰੀ। ਜੇ ਦੂਸਰੇ ਬੰਨੇ ਆਪਾਂ ਦੇਖਦੇ ਹਾਂ ਤਾਂ ਆਸਟ੍ਰੇਲੀਆ ਦੇ ਵਾਲੇ ਪਾਸੇ ਨੂੰ ਜੇ ਜਾਈਏ, ਇੰਡੀਅਨ ਓਸ਼ਨ ਦੇ ਨਾਲ ਹੀ, ਅਤੇ ਇਸ ਖਿੱਤੇ ਦੇ ਵਿੱਚ ਮਤਲਬ ਮੈਂ 7-8 ਘੰਟੇ ਦੀ ਮਿਨੀਮਮ ਜਾਂ 9 ਘੰਟੇ ਦੀ ਫਲਾਈਟ ਹੋਊ ਜੇ ਇਸ ਨੂੰ ਆਪਾਂ ਦਿੱਲੀੋਂ ਫਲਾਈ ਕਰਦੇ ਹਾਂ। ਅਤੇ ਇੱਥੇ ਫੈਸਿਲਿਟੀ ਐਗਾਲੀਗਾ ਦੇ ਇੱਕ ਆਈਲੈਂਡ ਦੇ ਵਿੱਚ ਉਹਨਾਂ ਨੇ ਬਣਾਈ ਹੈ। ਹੁਣ ਸਾਰੇ ਬਣਾ ਰਹੇ ਨੇ, ਇਹ 'ਚ ਕੋਈ ਗਲਤ ਨਹੀਂ ਉਹਨਾਂ ਨੇ ਕੀਤਾ, ਉਹਨਾਂ ਦੇ ਕਨੈਕਸ਼ਨ ਨੇ ਆਪਣੇ ਆਪਣੇ, ਪਰ ਜਿਹੜਾ ਜੇ ਤੁਸੀਂ ਅਮਰੀਕਾ ਦਾ ਬੇਸ ਕਿਤੇ ਕਰੋ ਨਾ, ਮਤਲਬ ਡੀਗੋ ਗਾਰਸੀਆ ਦਾ, ਅਤੇ ਦੇਖਿਓ ਉੱਥੇ ਕੀ ਕੁਛ ਖੜਾ ਉਹਨਾਂ ਦਾ, ਫਨਾਹ ਕਰਨ ਵਾਲੀਆਂ ਚੀਜ਼ਾਂ ਉੱਥੇ ਨੇ, ਬਹੁਤ ਤਕੜਾ ਬੇਸ ਹੈ। ਤਾਂ ਹੀ ਜਿਹੜਾ 1-2 ਵਾਰ ਜਦ ਭੋਲੂ ਕਾਕੇ ਨੇ, ਨਾਰਥ ਕੋਰੀਆ ਵਾਲੇ ਨੇ ਪਿਛਲੇ ਦਿਨੀ ਜਿਹੜੀਆਂ ਮਿਸਲਸ ਜਿਹੜੀਆਂ 2020 ਦੇ ਵਿੱਚ 19 ਦੇ ਵਿੱਚ ਸੱਚ ਉਹ ਕਰਦਾ ਸੀ ਨਾ, ਉਹਨਾਂ ਦੀ ਪ੍ਰੀਖਿਆ, ਤਾਂ ਉਹ ਚੈੱਕ ਕਰਕੇ ਦੇਖਦਾ ਸੀ, ਉਹ ਨੇੜੇ ਹੀ ਗਾਰਸੀਆ ਦੇ ਇੱਕ ਆ ਕੇ ਡਿੱਗੀ ਸੀ। ਬਹੁਤ ਗੱਲਾਂ ਚੱਲੀਆਂ ਸੀ ਵੀ ਯਾਰ ਇਹ ਕੀ ਕਰਨ ਲੱਗਿਆ ਹੋਇਆ। ਉਹ ਹੁਣ ਐਕਸਪੈਂਡ ਕਰ ਰਹੇ ਨੇ ਦੇਸ਼, ਆਪਣੇ ਮਸਲਸ ਦਿਖਾ ਰਹੇ ਨੇ। ਚੀਨ ਦਾ ਤਾਲਿਬਾਨ ਨਾਲ ਮਿਲਣਾ ਨਾ ਜਿਹੜਾ, ਉਹ ਕੀ ਸੰਕੇਤ ਹੈ ਉਸ ਦਾ। ਕੱਲ੍ਹ ਨੂੰ ਹੀ ਮੈਂ ਕੋਸ਼ਿਸ਼ ਕਰਾਂਗਾ ਸਰ ਰਾਜਪਾਲ ਸਿੰਘ ਬਰਾੜ ਨੂੰ ਲਿਆਉਣ ਦੀ, ਅੱਗੇ ਭੂ ਰਾਜਨੀਤੀ ਦੇ ਮਾਹਰ ਨੇ, ਅਤੇ ਉਹ ਦੱਸਣਗੇ ਕਿ ਕੀ ਇਸ਼ੂ ਹੈ। ਸਰ ਜਸਪ੍ਰੀਤ ਸਿੰਘ, ਲਾਈਨ ਨੰਬਰ 1। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਵੀਰ ਜੀ। ਛੇਤੀ ਆ ਜਾਇਆ ਕਰੋ, ਤੁਹਾਡੀ ਆਵਾਜ਼ ਸੁਣਨ ਨੂੰ ਤਰਸ ਚਾਹੀਦਾ। ਅਸੀਂ ਲਾਈਵ ਦਾ ਪ੍ਰੋਗਰਾਮ, ਪਰ ਉੱਤੇ ਗਾਣੇ ਲੱਗੇ ਹੁੰਦੇ, ਫਿਰ ਮੈਂ ਕਿਹਾ ਇਹਦਾ ਛੁੱਟੀ ਕਰਕੇ ਹਾਂ ਜੀ। ਬਸ ਜੀ, ਆ ਗਏ, ਵਾਪਸ ਜਾਣਾ ਪੈਂਦਾ ਕਿਤੇ ਨਾ ਕਿਤੇ। ਹਾਂਜੀ, ਅੱਛਾ, ਮੈਂ ਇੱਕ ਥੋੜੀ ਜਿਹੀ ਗੰਭੀਰ ਗੱਲ ਸੀਗੀ, ਕਰੋ ਜੀ। ਵੀਰ ਜੀ ਦੱਸ ਕੇ ਗਏ ਆਪਣੇ ਵੀ ਰੇਪ ਹੋਇਆ ਬੱਚੀ ਦਾ, 9 ਸਾਲ ਦੀ ਬੱਚੀ ਦਾ ਜੀ। ਇਹ ਜਿਹੜੀ ਮੈਂ ਖਬਰ ਪੜ੍ਹੀ ਹੈਗੀ ਹੈ, ਉਹਦੇ ਵਿੱਚ ਇਹ ਆਇਆ ਕਿ ਇਹ ਸ਼ਮਸ਼ਾਨ ਘਾਟ ਦਾ ਜਿਹੜਾ ਪੁਜਾਰੀ ਸੀ ਨਾ ਉੱਥੇ ਦਿੱਲੀ ਦੇ ਵਿੱਚ, ਇਹ ਉਹਨੇ ਰੇਪ ਕੀਤਾ, ਤੇ ਉੱਥੇ ਨਾਲ ਹੀ ਜ਼ਬਰਦਸਤੀ ਉਹਨੇ ਜਿਹੜਾ ਸੀਗਾ ਸੰਸਕਾਰ ਕਰਤਾ ਕੁੜੀ ਦਾ। ਪਰ ਪੁਲਿਸ ਨੇ ਆ ਕੇ ਜਿਹੜੀ ਆ ਉੱਥੇ ਉਹ ਸੰਸਕਾਰ ਰੋਕ ਲਿਆ,
ਤੇ ਉਹਨਾਂ ਨੇ ਸੀਲਬੰਦੀ ਕਰ ਲਈ ਹੋਈ ਹੈ। ਜ਼ੁਲਮ ਹੋ ਗਿਆ, ਕਹਿਰ ਹੋ ਗਿਆ, ਕਹਿਰ ਆ। ਦੇਖੋ ਜੀ, ਇਹ ਕੀਤਾ ਵੀ ਕਿਹੜੇ ਧਾਰਮਿਕ ਅਦਾਰਿਆਂ ਵੱਲੋਂ, ਕੀ ਕਰ ਸਕਦੇ, ਕਿਹਦੇ ਤੇ ਵਿਸ਼ਵਾਸ ਕਰਾਂਗੇ ਅਸੀਂ? ਇਹੀ ਕਸ਼ਮੀਰ ਦੇ ਵਿੱਚ ਜਿਹੜਾ ਕੇਸ ਹੋਇਆ ਸੀ, ਉਹ ਵੀ ਬੱਚੀ ਦੇ ਨਾਲ, ਹਾਂ, ਉਹ ਉੱਥੇ ਹੀ ਲੈ ਗਏ ਸੀ ਮੰਦਿਰ ਦੇ ਵਿੱਚ ਹੀ, ਨਾਲ ਇਹ ਪੁਜਾਰੀ 2-3 ਜਣਿਆਂ ਨੇ ਰਲ ਕੇ। ਹਾਂ, ਬਿਲਕੁਲ ਠੀਕ ਹੈ। ਉਹ ਫਿਰ ਦੱਬਦੇ ਦੇਖੋ ਜੀ ਕਿੱਦਾਂ ਜੀ। ਇਹੀ ਗੱਲ ਮੈਂ ਗਿੱਲ ਸਾਹਿਬ ਇੱਕ ਦੋ ਮੈਂ ਹੋਰ ਗੱਲਾਂ ਕਰਨੀ ਚਾਹੁੰਦਾ। ਕਰੋ ਜੀ। ਤੁਸੀਂ 2-4 ਫਿਲਮਾਂ ਹੈਗੀਆਂ ਮੈਨੂੰ ਤਾਂ ਛੁੱਟੀ ਦੇ ਵਿੱਚ ਦੇਖਣ ਦਾ ਮੌਕਾ ਮਿਲਿਆ, ਮੈਂ ਤੁਹਾਨੂੰ ਦੱਸੂਗਾ ਉਹਦਾ ਨਾਮ ਵੀ। ਇੱਕ ਤਾਂ ਹੈਗੀ ਫੌਜੀਆਂ ਦੀ ਫਿਲਮ ਹੈ, ਆਪਣਾ ਪੰਜਾਬ ਦਾ ਮੁੰਡਾ ਜਿਹੜਾ, ਮੈਨੂੰ ਉਹਦਾ ਨਾਂ ਥੋੜਾ ਭੁੱਲਦਾ ਆ, ਪਟਿਆਲੇ ਵਾਲਾ, ਉਹਦੀ ਮੂਵੀ ਹੈ। ਉਹਦੇ ਵਿੱਚ ਜਿਹੜੇ ਅੱਤਵਾਦੀ ਦਿਖਾਏ ਗਏ ਨੇ, ਹਾਂਜੀ, ਜਿੰਮੀ ਸ਼ੇਰਗਿੱਲ ਸ਼ਾਇਦ ਤੁਸੀਂ ਦੇਖੀ ਹੋਵੇ। ਉਹਦੇ ਵਿੱਚ ਅੱਤਵਾਦੀਆਂ ਨੇ ਗੁਜਰਾਤ ਦੇ ਵਿੱਚ ਹਮਲਾ ਕਰਦੇ ਦਿਖਾਇਆ ਉਹਨਾਂ ਨੂੰ, ਮੁਸਲਮਾਨ ਅੱਤਵਾਦੀਆਂ ਨੂੰ, ਪਰ ਉਹ ਸਾਰੇ ਦੇ ਸਾਰੇ ਪੰਜਾਬੀ ਬੋਲਦੇ ਪਏ ਨੇ। ਵਾਹ, ਪੰਜਾਬੀ ਬੋਲ ਰਹੇ ਨੇ। ਹੁਣ ਪੰਜਾਬੀ ਬੋਲ ਕੇ ਤੁਸੀਂ ਗੁਜਰਾਤੀਆਂ ਨੂੰ ਬੋਲੋਗੇ ਤੇ ਸਿੱਧੀ ਗੱਲ ਹੈ, ਪੰਜਾਬੀ ਫਿਰ ਕੌਣ ਬੋਲਦਾ? ਪੰਜਾਬੀ ਪੰਜਾਬ ਵਾਲੇ ਬੋਲਦੇ ਆ, ਪੰਜਾਬੀ ਗੁਜਰਾਤੀ ਨਹੀਂ ਬੋਲਦੇ, ਪੰਜਾਬ ਵਾਲੇ ਬੋਲਦੇ ਆ। ਆਮ ਜਦੋਂ ਕੋਈ ਹੋਰ ਗੱਲ ਹੁੰਦੀ ਉੱਥੇ ਤੁਸੀਂ ਦਿਖਾ ਦਿੰਦੇ ਕਿ ਉਹ ਉਰਦੂ ਬੋਲਦਾ ਜਾਂ ਹਿੰਦੀ ਬੋਲਦਾ, ਉੱਥੇ ਸਪੈਸ਼ਲ ਤੁਸੀਂ ਪੰਜਾਬੀ ਦਿਖਾ ਰਹੇ ਹੋ। ਉਹ ਵੀ ਇੱਕ ਇਫੈਕਟ ਪੈਂਦਾ। ਇੱਕ ਆਇਆ ਸਰਦਾਰ ਕਾ ਗ੍ਰੈਂਡਸਨ, ਇਹ ਵੀ ਸਿੱਧੀ ਗੱਲ ਵੀ ਪਿਓ ਅਮਰਧਾਰੀ, ਦਾਦਾ ਅਮਰਧਾਰੀ, ਪਿਓ ਦੀ ਦਾੜੀ ਕੱਟੀ ਤੇ ਮੁੰਡਾ ਅੱਗੋਂ ਮੁੰਨਾ। ਇਹ ਉਹ ਜਿਹੜੀ ਥੀਮ ਲੈ ਕੇ, ਇਹ ਜੋ ਘੱਟ ਗਿਣਤੀਆਂ ਉੱਤੇ ਜਿੱਦਾਂ ਇਹ ਮਾਰਦੇ ਨੇ ਨਾ, ਉਹਦੇ ਵਿੱਚ ਇਹ ਚੀਜ਼ਾਂ ਨੋਟ ਕਰਨ ਵਾਲੀਆਂ। ਆਪਾਂ ਆਪਣੀਆਂ ਧਾਰਮਿਕ ਲੜਾਈਆਂ 'ਚ ਲੱਗੇ ਹੋਏ, ਪਰ ਜਿਹੜੇ ਫਿਲਮਾਂ ਦੇ ਰਾਹੀਂ ਜਿੱਦਾਂ ਇਹਨਾਂ ਨੇ ਇਤਿਹਾਸ ਗਾਇਬ ਕੀਤਾ ਸਾਡਾ, ਹੌਲੀ ਹੌਲੀ ਇਹਨਾਂ ਨੇ ਸਾਰੀਆਂ ਇਤਿਹਾਸ 'ਚੋਂ, ਅਗਲੇ ਕਹਿੰਦੇ ਤੁਸੀਂ ਜੋ ਮਰਜ਼ੀ ਕਹੋ ਵੀ ਅਸੀਂ ਆਹ ਕੀਤਾ, ਅਸੀਂ ਉਹ ਕੀਤਾ, ਅਸੀਂ ਉਹਨੂੰ ਦੂਸਰੇ ਨੂੰ, ਅਫਗਾਨਿਸਤਾਨ ਵਾਲਾ ਜਿਹੜਾ ਸੀਗਾ ਉਹ ਜਿਹਨੂੰ ਸਿੰਘਾਂ ਨੇ ਰੋਕਿਆ ਸੀਗਾ, ਉਹਨੂੰ ਨਹੀਂ ਅਬਦਾਲੀ, ਅਸੀਂ, ਤੁਸੀਂ ਕਹਿੰਦੇ ਨਾ ਵੀ ਅਸੀਂ ਨਹੀਂ ਲੰਘਣ ਦਿੱਤਾ, ਪਰ ਅਸੀਂ ਦਿਖਾਵਾਂਗੇ ਉਹਨੂੰ ਤੁਹਾਨੂੰ ਕਰਕੇ, ਤੁਸੀਂ ਤਾਂ ਹੈ ਹੀ ਨਹੀਂ ਸੀ ਕਿਤੇ, ਤੁਸੀਂ ਹੈ ਹੀ ਨਹੀਂ ਸੀ ਉੱਥੇ, ਐਗਜ਼ਿਸਟ ਹੀ ਨਹੀਂ ਕਰਦੇ ਤੁਸੀਂ। ਇਸ ਇਤਿਹਾਸ ਦੇ ਵਿੱਚ ਏਦਾਂ ਹੌਲੀ ਹੌਲੀ ਮਾਰਾ ਮਾਰ ਰਹੇ ਨੇ ਇਹ ਪੰਜਾਬੀ ਬੋਲੀ ਬੋਲ ਕੇ। ਜਿੱਥੇ ਤਾਂ ਹੈਗੀ ਕੋਈ ਚੰਗੀ ਗੱਲ, ਉਹਨੂੰ ਮਾੜੇ ਤਰੀਕੇ ਨਾਲ ਪੇਸ਼ ਕਰਨਾ। ਜਿੱਥੇ ਹੈਗੀ ਮਾੜੀ ਚੀਜ਼, ਜਿੱਥੇ ਪਤਾ ਹੈ ਵੀ ਜਿਹੜੀ ਉਹ ਪੌਰਨ ਫਿਲਮਾਂ ਦੀ ਐਕਟਰੈਸ ਸੀ ਆਪਣੀ ਕੈਨੇਡਾ ਵਾਲੀ ਕੁੜੀ, ਮੰਨਦੇ ਆ ਠੀਕ ਆ ਉਹ ਸਿੱਖ ਫੈਮਿਲੀ ਚੋਂ ਆ ਗਈ, ਪਰ ਉੱਥੇ ਉਹਦਾ ਨਾਂ ਪੂਰਾ ਕਰਕੇ ਦਿਖਾਉਂਦੇ ਸੀ, ਫਲਾਣੀ ਕੌਰ। ਜਿੱਥੇ ਪਤਾ ਵੀ ਮੁੰਡਾ ਬੀੜੀਆਂ ਪੀਂਦਾ, ਸਿਗਰਟਾਂ ਪੀਂਦਾ, ਬਾਰ-ਬਾਰ ਸ਼ਰਾਬ ਪੀਂਦਾ, ਗਾਲਾਂ ਕੱਢਦਾ, ਉੱਥੇ ਅਸੀਂ ਉਹਦਾ ਨਾਮ ਲਿਖਾਇਆ ਸਿੰਘ, ਉੱਥੇ ਉਹਦਾ ਨਾਮ ਸਿੰਘ ਲੈ ਕੇ ਲਿਖਿਆ ਗਿਆ। ਸੋ ਆਹ ਨਿੱਕੀਆਂ ਨਿੱਕੀਆਂ ਗੱਲਾਂ ਨੇ। ਤੇ ਜਿੱਥੇ ਦਿਖਾਇਆ ਕਿ ਮਿਲਖਾ ਸਿੰਘ ਵਰਗਾ ਦੌੜ ਲਾ ਸਕਦਾ, ਉਹ ਵਧੀਆ ਸੀ, ਭਾਗ ਮਿਲਖਾ ਭਾਗ। ਹਾਂਜੀ, ਜਿੱਥੇ ਪਤਾ ਕਿ ਸਰਦਾਰਾਂ ਦੇ ਵਿੱਚ ਕਦੀ ਵੀ ਸੰਧੂਰ ਨਹੀਂ ਭਰਿਆ ਜਾਂਦਾ, ਅਗਲਾ ਕਹਿੰਦਾ ਜੀ ਇਹ ਸਿੱਖਣੀ ਹੈ, ਆਹ ਲਓ, ਕਹਿੰਦਾ ਇਹ ਹੋ ਗਈ ਸਿੱਖਣੀ, ਕਹਿੰਦਾ ਇਹ ਮੁਸਲਮਾਨ ਨਹੀਂ, ਮੈਂ ਸੰਧੂਰ ਭਰਤਾ, ਇਹ ਸਿੱਖਣੀ ਹੋ ਗਈ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ, ਇਹਨੂੰ ਕਈ ਵਾਰ ਕੱਟੜਵਾਦ ਦਾ ਨਾਂ ਦੇ ਦਿੰਦੇ ਆ ਵੀ ਨਹੀਂ ਜੀ ਤੁਸੀਂ ਬਹੁਤ ਕੱਟੜਵਾਦ ਕਰਦੇ। ਇਹ ਕੱਟੜਵਾਦ ਨਹੀਂ ਆ, ਇਹ ਸਾਨੂੰ ਜੜੋਂ ਵੱਢਣ ਦਾ ਤਰੀਕਾ ਆ। ਡਿਪੈਂਡ ਸਾਡੇ ਤੇ ਕਰਦਾ ਅਸੀਂ ਆਪਾਂ ਕਿੱਦਾਂ ਰਹਿਣਾ, ਆਪਣੇ ਆਪ ਨੂੰ ਕਿੱਦਾਂ ਬਚਾ ਕੇ ਰੱਖਣਾ, ਤੇ ਬਾਕੀ ਰੱਬ ਰਾਖਾ ਜੀ। ਧੰਨਵਾਦ ਜਸਪ੍ਰੀਤ ਸਿੰਘ, ਧੰਨਵਾਦ, ਥੈਂਕ ਯੂ। ਬਿਲਕੁਲ ਵਿਜੀਲੈਂਟ ਰਹਿਣਾ ਹੀ ਬਸ ਇਹ ਵਧੀਆ ਹੈ। ਇਹ ਹੁਣ ਤੁਸੀਂ ਜੇ ਗੱਲ ਕਰੋ, ਦੇਖੋ ਜੀ ਕੱਟੜਤਾ ਹੈ ਤਾਂ ਇਹ ਕੱਟੜਤਾ ਹੈ। ਕੀ ਹੋ ਗਿਆ ਜੇ ਉਹਨਾਂ ਨੇ ਸੰਧੂਰ ਭਰਾਦਾ? ਕੀ ਹੋ ਗਿਆ ਜੇ ਮਿਲਖੇ ਦੇ ਨਾਲ ਸਿੰਘ ਨਹੀਂ ਲਾਇਆ? ਚੱਲ ਪੂਗਾ, ਸੁਣ ਲਿਓ, ਗੇੜਾ ਚੜਿਆ ਹੋਇਆ। ਤੇ ਤਸ਼ਬੀਹਾਂ ਹੋਣਗੀਆਂ ਜਿੰਨੀਆਂ ਮਰਜ਼ੀ ਬਈ ਜਿਹਦੇ ਤੇ ਥੱਲਾ ਲਾਉਣ ਲਈ, ਪਰ ਥੱਲਾ ਕਾਹਨੂੰ ਲੱਗਦਾ ਹੈ? ਕੁਛ ਨਾ ਕੁਛ ਅਜਿਹਾ ਹੋ ਜਾਂਦਾ ਹੈ, ਇਹਨਾਂ ਨੇ ਕੀਤੀਆਂ ਕਰਾਈਆਂ ਸਭ ਖੂਹ 'ਚ ਪੈ ਜਾਂਦੀਆਂ ਨੇ। ਗੱਲ ਦੁਸ਼ਮਣ ਪਾਰ ਖੜਾ ਲਾਈਨ ਤੋਂ ਦਿਖੇ ਦੁਸ਼ਮਣ ਤਾਂ ਕੋਈ ਪ੍ਰੋਬਲਮ ਨਹੀਂ। ਜਿਹੜੇ ਮੋਹਰੇ ਨਾ ਸਾਂਖੀਆਂ ਲਈ ਫਿਰਦੇ ਆ, ਗੁੜ ਦੇ ਨਾਲ ਲਪੇਟ ਕੇ ਗੁੜ ਦੇ ਵਿੱਚ ਗੋਲੀ, ਉਹਨਾਂ ਤੋਂ ਬਚਣ ਦੀ ਲੋੜ ਹੈ। ਕੰਨ ਖੋਲ ਕੇ ਰੱਖਿਆ ਕਰੋ। ਖਬਰਾਂ ਤੋਂ ਪਹਿਲਾਂ ਭਰਿੰਦਰਪਾਲ ਸਿੰਘ ਉਹਨਾਂ ਦੀ ਵੀ ਗੱਲ ਸੁਣ ਲਈਏ। ਤੁਸੀਂ ਏਅਰ ਤੇ ਹੋ ਜੀ, ਲਾਈਨ ਨੰਬਰ 2। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਜੀ ਵਿਕਟੋਰੀਆ 'ਚ ਸੀ ਪਿਛਲੇ ਵੀਕ, ਤੇ ਆ ਜਿਹੜੀ ਮੂਵੀ ਦੀ ਗੱਲ ਕਰਕੇ ਗਏ ਅਸੀਂ, ਉੱਥੇ ਹੋਟਲ 'ਚ ਸੀਗੇ, ਕਹਿੰਦੇ ਵੀ ਐਂ ਕਰੋ ਯਾਰ ਮੂਵੀ ਲੱਭੋ ਕੋਈ ਵਧੀਆ ਜੀ ਆਈ ਹੋਈ ਹੈ ਤਾਂ ਦੇਖੀਏ, ਜਿਹੜੀ ਫੌਜੀ ਵਾਲੀ ਸਟੇਜ ਆਫ ਸੇਗ ਕੁਛ ਏਦਾਂ ਗੁਜਰਾਤ ਹਮਲੇ ਦੇ ਆਧਾਰ ਤੇ। ਹਾਂਜੀ, ਉਹ ਬੜਾ ਅਸੀਂ ਜੱਦੋ ਜਹਿਦ ਕੀਤੀ, ਉਹਨੂੰ ਡਾਊਨਲੋਡ ਕਰੀਏ, ਕਨਵਰਟ ਕੀਤਾ, ਚਲੋ ਅਸੀਂ ਲਾ ਲਈ ਕਿਸੇ ਢੰਗ ਨਾਲ। ਜਦੋਂ ਪਹਿਲਾ ਹੀ ਸੀਨ ਆਇਆ ਨਾ, ਜਿਵੇਂ ਭਾਈ ਸਾਹਿਬ ਦੱਸ ਕੇ ਗਏ ਵੀ ਉਹ ਪੰਜਾਬੀ ਬੋਲੇ, ਅਸੀਂ 3-4 ਜਣੇ ਕੰਮ ਸੀ, ਮੈਂ ਥੋੜਾ ਜਿਹਾ ਤੜਪ ਉੱਠਿਆ। ਮੈਂ ਕਿਹਾ ਯਾਰ ਇਹ ਅੱਜ ਤੱਕ ਇਹਨਾਂ ਨੇ ਉਰਦੂ, ਹਿੰਦੀ ਤੇ ਇੰਗਲਿਸ਼ ਦੇ ਵਿੱਚ ਨਾਂ ਦਿਖਾਇਆ ਸਿਨੇਮੇ ਦੇ ਵਿੱਚ, ਪੰਜਾਬੀ ਤਾਂ ਕਦੇ ਮੂਹਰੇ ਨਹੀਂ ਲੈ ਕੇ ਆਏ ਵੀ ਆਹ ਬਿਲਕੁਲ ਹੀ ਠੇਠ ਪੰਜਾਬੀ ਬੋਲੀ ਜਾਂਦੇ, ਉਹ ਵੀ ਮਾਲਵੇ ਵਾਲੀ ਵਾਂਗੂ। ਇਹ ਤਾਂ ਪਾਕਿਸਤਾਨੀ ਪੰਜਾਬੀ ਵੀ ਨਹੀਂ ਹੈਗੀ,
ਉਹ ਮੈਨੂੰ ਕਹਿਣ ਕੋਈ ਨਹੀਂ ਨਹੀਂ ਐ ਨਹੀਂ ਹੁੰਦਾ। ਮੈਂ ਕਿਹਾ ਯਾਰ ਐ ਕਿਉਂ ਨਹੀਂ ਹੁੰਦਾ? ਮੈਂ ਕਿਹਾ ਯਾਰ ਹੁੰਦਾ ਵਾ, ਤੁਹਾਨੂੰ ਇਹੀ ਤਾਂ ਗੱਲਾਂ ਦਾ ਪਤਾ ਨਹੀਂ ਹੈਗਾ। ਤੇ ਆਪਾਂ ਸਿਰਫ ਦਿਹਾੜੀਦਾਰ ਬਣ ਕੇ ਰਹਿ ਗਏ। ਜਿਉਂ ਫਿਲਮ ਚੱਲੀ ਗਈ ਉਹਨਾਂ ਨੂੰ ਵੀ ਮਹਿਸੂਸ ਹੋਣ ਲੱਗ ਗਿਆ ਵੀ ਨਹੀਂ ਯਾਰ ਇਹ ਤਾਂ ਬੇਇੱਜ਼ਤੀ ਵਾਲੀ ਗੱਲ ਆ, ਵੀ ਇਹ ਤਾਂ ਆਪਾਂ ਨੂੰ ਸ਼ਰੇਆਮ ਗਲਤ ਦਿਖਾਇਆ ਹੋਇਆ ਵਾ। ਮਤਲਬ ਇਹ ਚੀਜ਼ਾਂ ਸਾਡੇ ਜਿਹੜੇ ਇੱਥੇ ਵੱਡੇ ਫਿਲਮ ਵਾਲੇ ਆ ਜਾਂ ਹੋਰ ਵੀ ਜਿਹੜੇ ਇਸ ਲਾਈਨ ਨਾਲ ਸੰਬੰਧਿਤ ਆ, ਜਿਹੜੇ ਵੀ ਆਪਦੇ ਆਪ ਨੂੰ ਖੱਬੀ ਖਾਂਦਾ ਹੁੰਦੇ, ਇੱਥੇ ਪ੍ਰਮੋਟਰ ਵੀ ਬਹੁਤ ਨੇ, ਵਿੱਚ ਹੀ ਗੱਡੀਆਂ ਵੇਚੀ ਜਾਂਦੇ ਆ, ਵਿੱਚ ਹੀ ਪ੍ਰਮੋਟ ਕਰੀ ਜਾਂਦੇ ਆ, ਵਿੱਚ ਹੀ ਹਾਸੇ ਵੰਡੀ ਜਾਂਦੇ ਆ। ਇਹ ਵੀ ਦੇਖਦੇ ਨਹੀਂ ਹੈਗੇ ਵੀ ਜਦੋਂ ਕੋਈ ਸਾਡੇ ਕੋਲੇ ਬਾਹਰੋਂ ਬੰਦਾ ਆਉਂਦਾ ਸੀ ਉਹਨੂੰ ਸਵਾਲ ਕਰੀਏ ਜਾਂ ਕੁਝ ਹੋਰ ਕਰੀਏ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿਉਂਕਿ ਤੁਸੀਂ ਉਹ ਲਾਈਨ ਦੇ ਵਿੱਚ ਆਪਦੇ ਆਪ ਨੂੰ ਅੱਗੇ ਲੈ ਕੇ ਆ ਰਹੇ ਹੋ। ਬਿਲਕੁਲ ਬਹੁਤ ਵੱਡੀ ਗੱਲ ਆ ਵੀ ਤੁਸੀਂ ਹਰ ਵਾਰੀ ਪੈਸਾ ਬਥੇਰਾ ਬਣ ਗਿਆ ਤੁਹਾਡੇ ਕੋਲੇ, ਤੁਹਾਡਾ ਸਾਰਾ ਕੁਝ ਚੱਲੀ ਜਾਂਦਾ, ਵੀ ਆਹ ਚੀਜ਼ਾਂ ਵੱਲ ਵੀ ਧਿਆਨ ਫਿਰ ਤੁਸੀਂ ਲੋਕਾਂ ਨੇ ਦੇਣਾ। ਸੋ ਤੁਸੀਂ ਸਿਰਫ ਇਹ ਆ ਵੀ ਪੈਸਾ ਲਾਇਆ, ਪੈਸਾ ਕਮਾਇਆ, ਚਲੋ ਜੀ ਘਰੇ ਬਹਿ ਗਏ। ਫਿਰ ਰੇਡੀਓ ਤੇ ਆ ਕੇ ਵਧੀਆ ਭਾਸ਼ਣ ਦੇਣ ਨਾਲ ਚੰਗੇ ਮਾੜੇ ਉਹ ਕੋਈ ਬਾਹਲੀ ਸੈਂਸ ਨਹੀਂ ਬਣਦੀ, ਤਾਂ ਹੀ ਤੁਹਾਡਾ ਕੋਈ ਯਕੀਨ ਨਹੀਂ ਕਰਨਾ। ਧੰਨਵਾਦ ਜੀ। ਖਬਰਾਂ ਸੁਣਾ ਦਈਏ ਜੀ। ਖਬਰਾਂ ਤੋਂ ਬਾਅਦ ਖਾਸ ਗੱਲਬਾਤ ਅੱਜ ਚੱਲਣੀ ਆ ਆਰਥਿਕਤਾ ਦੇ ਬਾਰੇ। ਕੈਨੇਡਾ ਦੀ ਆਰਥਿਕਤਾ, ਘਾਟੇ ਦਾ ਬਜਟ ਤੇ ਉਸ ਤੋਂ ਬਾਅਦ ਕਰਜ਼ਾ। ਜਿਸ ਤਰ੍ਹਾਂ ਪਿਛਲੇ ਦਿਨੀ ਆਪਾਂ ਗੱਲਬਾਤ ਕੀਤੀ ਸੀ, ਟੋਰਾਂਟੋ ਸਨ ਦੇ ਇੱਕ ਆਰਟੀਕਲ ਜਿਹੜਾ ਮਿਸਟਰ ਫ੍ਰੈਂਕੋ ਟੈਰਾਜ਼ੈਨੋ ਨੇ ਲਿਖਿਆ ਸੀ ਕਿ ਹਰ ਇੱਕ ਕੈਨੇਡੀਅਨ ਨੂੰ 57,000 ਦਾ ਜਿਹੜਾ ਕਰਜ਼ਾ। ਫ੍ਰੈਂਕੋ ਮਿਸਟਰ ਟੈਰਾਜ਼ੈਨੋ ਜਿਹੜੇ ਨੇ ਉਹ ਕੈਲਗਰੀ ਦੇ ਵਿੱਚ ਉਹਨਾਂ ਨੇ ਯੂਨੀਵਰਸਿਟੀ ਆਫ ਕੈਲਗਰੀ 'ਚ BA ਕੀਤੀ ਇਕਨੋਮਿਕਸ ਦੀ, ਉਹਦੇ ਬਾਅਦ ਮਾਸਟਰਸ ਕੀਤੀ ਪਬਲਿਕ ਪਾਲਿਸੀ ਤੇ ਫ੍ਰੈਂਕੋ ਪਹਿਲਾਂ ਤੋਂ ਹੀ ਕੈਨੇਡੀਅਨ ਟੈਕਸ ਪੇਅਰਸ ਫੈਡਰੇਸ਼ਨ ਦੇ ਨੇੜੇ ਰਹੇ ਨੇ ਤੇ ਉਹਨਾਂ ਦੇ ਇਕਨੋਮਿਕ ਪਾਲਿਸੀ ਐਨਾਲਿਸਟ ਨੇ। ਕੈਲਗਰੀ ਚੈਂਬਰ ਆਫ ਕਮਰਸ ਦੇ ਵਿੱਚ ਉਹਨਾਂ ਨੇ ਕੰਮ ਕੀਤਾ, ਕੈਨੇਡੀਅਨ ਕੰਸਟੀਟਿਊਸ਼ਨ ਫਾਊਂਡੇਸ਼ਨ 'ਚ ਕੰਮ ਕੀਤਾ ਤੇ ਸਪੈਸੀਫਿਕਲੀ ਕੀ ਹੋ ਰਿਹਾ ਰਾਜਨੀਤਿਕ ਆਰਥਿਕਤਾ ਦੇ ਲਈ ਕਿਵੇਂ ਜ਼ਿੰਮੇਵਾਰ ਨੇ, ਪੋਲੀਟੀਸ਼ੀਅਨਸ ਕੀ ਕਰਦੇ ਹੈ, ਡੈਟ ਕੀ ਹੈ, ਡੈਫਿਸਿਟ ਕੀ ਹੈ, 57,000 ਕੱਲੇ ਕੈਨੇਡੀਅਨ ਦੇ ਸਿਰ ਤੇ ਕਿਵੇਂ ਹੈ। ਅੱਜ ਆਪਾਂ ਗੱਲਬਾਤ ਕਰਾਂਗੇ ਮਿਸਟਰ ਟੈਰਾਜ਼ੈਨੋ ਨਾਲ। ਮਿਸਟਰ ਟੈਰਾਜ਼ੈਨੋ, ਗੁੱਡ ਮਾਰਨਿੰਗ। Hey, good morning, and thank you so much for having me on today. Hey, thank you so much for sparing some time for us and on short notice. You're a busy person, and Roman was telling me. So, I was going through your this article in Toronto Sun. It was so hard to digest, and I did it in my last show. Everything I told to my all listeners in Punjabi that where we are sitting right now. So we will start from 2015. Before Trudeau government getting in, could you tell us about what was our position at the Harper era? How was the deficit? How was the debt before 2015? Well, we were still spending quite a bit of money then, right? And coming into that federal election when Justin Trudeau, when he was running to become the Prime Minister, remember, he actually promised Canadians that he would run a few modest deficits, right? A few years of modest deficits and then return to a balanced budget in 2019. Now he did run a bunch of deficits, but he didn't return to a balanced budget. So the entire time throughout his first term in office, those first 4 years, he was running deficits. And quite surprisingly, by 2018, by 2019, the Trudeau government was spending all-time highs. Okay. So by 2018, long before COVID-19, before the pandemic, he was spending more in any one year than the federal government did during World War II, during the Korean War, or during previous recessions. So even before the pandemic, the Trudeau government was spending all-time highs. So you are observing them very closely. You are a federal director with the Canadian Taxpayers Federation, and this is your main duty to aware all Canadians. What was the reason Mr. Trudeau was spending like anything? Well, I mean, the reason was, he just
kept spending. He wasn't concerned about the deficit because remember I said that he was spending all-time highs long before COVID-19. So really the economic rationale wasn't there. He should have been working to reduce spending to ensure that we have balanced budgets. And because we see during COVID-19 a massive amount of government spending, which just racked on more debt, larger deficits to an already big deficit. So really there was less room for governments to act because of all the massive spending that happened pre-pandemic. And one thing I have to point out is yes, the federal government spent $270 billion on COVID-19 in 2020, but remember, there were still many areas where the federal government should have reduced spending and found savings during COVID-19, right? Like so many families and so many businesses had to tighten their belts in certain areas of the budget, but we did not see that from the federal government. Okay, let us start from grassroots because I wanted to take benefit as much as I can from you since you are very experienced and you're writing in so many newspapers. And how do you elaborate deficit and debt? What is the exact exact definition of both? Yeah, so that's a great question. So a deficit, when we're talking about a balanced budget or we're talking about deficit, all that a deficit means is that the government is spending more money in a year than it brings in. Okay. Right? So if it balances the budget, it spends the same amount as the amount of money it brings in. Now, debt is the accumulation of deficits, right? So every year that you run a deficit or the government spends more than it brings in, it adds additional money to the debt. Okay. Right. Yeah. And here's where something is even more eye-popping. Okay. So under the current status quo, under the current policies of the federal government, if they don't rein in spending, we are not going to see a balanced budget federally until 2070. So under the current status quo, we will see deficit spending for another 5 decades. And because of all those deficits, we might see another $2.7 trillion worth of debt added onto the federal government debt tab. And remember, the current federal debt is already over $1 trillion. So this is mind-boggling, and quite frankly, I think it's unacceptable. Okay, debt is $1 trillion, and how much there you are predicting deficit? Well, the deficit this year looks like it could be over $100 billion. That was laid out in their most recent budget that was brought in April. But what I think is extremely concerning for Canadians is that under the status quo, under the current policies of the federal government, we will see deficits every single year until 2070. And what that means is trillions of dollars in addition to the debt tab. But on top of the debt, we also have to pay interest charges every single year to service the debt. It's similar to credit card bills and things like that. So not only are we adding more money to the debt tab, but we also have to worry about the annual interest charges that we have to pay to the bond fund managers just to service the government's debt. Okay. Mr. Terrazino, have we ever had $1 trillion debt in Canadian history? Oh, no, this is the first time. So what we're seeing from the last federal budget 2021, is we are seeing this government nearly double the pre-pandemic debt within a few short years. So the federal government is nearly doubling the accumulated debt within a handful or so of years, which is really crazy to think about the fact that the federal government is actually going to be doubling the debt, like I said, in a few years. So if we are adding $250 billion in pandemic they spend, so that means we were having $750 billion debt before pandemic? Well, in 2019, 2020, the debt was around $700 billion, a little bit more than that. That's pretty much that's how $1 trillion is. Yeah. Yep, and then by 2026, the end of the budget 2021 forecast, our debt is going to be about $1.4 trillion by 2026. So we're going from about $700 billion or so in 2019, pre-pandemic, to about $1.4 trillion by 2026.
And now I talked about where looking forward, we might not balance the budget until 2070 under the status quo. Well, we would be adding another $2.7 trillion onto the current debt tab. 2070? You are talking about 50 years? Yes. And so if the federal government continues with all this deficit spending that we're seeing, and we project it out down the road, we might not see a balanced budget federally until 2070. Now, that's just projections under the status quo, and there is nothing to actually stop politicians from balancing the budget long before 2070 other than just the political spine to make it happen. But that's why we're sounding the alarm. That's why we're raising these red flags, because under the status quo, if politicians don't change course, we are going to see nearly 50 more years of deficit spending. And that's bad because that's trillions of more dollars to the debt and trillions of dollars that Canadian taxpayers lose out on because of interest costs. Okay, let us talk about Harper government. How much was the debt when he left to the Trudeau in 2015? Oh, yes, sorry, I don't have that exact number. Okay. Right off the top of my head. There was debt also. Yeah, well, like I said, we have been accumulating debt for quite some time. Okay, let us get to GDP. You stated in your article that we are in gross debt of 118% of our GDP. That's alarming. It's so alarming, right? It's so alarming. So one thing that a lot of people like to do is, compare Canada to the other similar countries, right? That seems pretty logical. And the International Monetary Fund, this international organization, they did just that. They looked at 29 industrialized countries, so countries similar to Canada, and it turns out that our debt to GDP is the 5th highest among those 29 similar countries, and our debt to GDP ratio is about 118%. Now, why is that so alarming? Is because that means that even if we sold all of our output for an entire year in Canada, we still wouldn't pay off that gross debt, which is just crazy to think about. Okay, let us get to more figures. We have Trudeau government spent in COVID $250 billion. On that $700 billion from 2015 to 2020, 5 years, where that spending went, what he did. There might be some figures where the money has gone, those 750 billions. Well, the COVID spending was spent on a lot, and a lot of different things, right? You have, so that $270 billion spent on COVID subsidies was things like the wage subsidy, for businesses. You had the CRB, CERB, you had things like that. All those COVID subsidies were about $270 billion in 2020. Now, one of the big things that the Canadian Taxpayers Federation has been pointing out is that we need to make sure that temporary COVID spending remains temporary, right? We can't see these programs going on forever and ever. We actually need to see the federal government set a concrete end date to all that COVID subsidies because, as I mentioned, we're already more than $1 trillion in debt right now. There's really no way that Canadian taxpayers can afford to keep paying for those types of subsidies, over and over again. That was always supposed to be temporary. They have to remain temporary. Okay, in $250 billion, I'm an ordinary Canadian. I may get $2,000 in last 10, 12 months, about $24,000. And what is the ratio for the big corporations and ordinary Canadians? How much they spent in COVID assistance? Yeah. I mean, that's another thing. There's a few different things there, right? I mean, one thing that we've been pushing for is an end to what we call corporate welfare, right? Where the government takes money from Canadians through taxation and uses that money to give to hand-picked businesses. Now, when we talk about corporate welfare, we don't mean those subsidies that helped, restaurants or gyms get through government lockdowns. We're talking specifically about when governments take money from Canadians and
direct that money to certain hand-picked businesses, right? We heard about Air Canada getting billions of dollars. We heard a recent announcement for a steel company, hundreds of millions of dollars. But essentially, I mean, that is a huge tab. And when we talk about how we are ever going to balance this budget, one of the things that we need the federal government to stop doing, really all governments to stop doing, is to be we can't see them continue to hand out corporate welfare. Okay. So Mr. Trudeau wants to be sweetheart for everyone. So these spendings in COVID going to his alluring Canadians to or become another term as a prime minister. So what was the reason behind it? To spending that much money to become so generous in this, and no one wants to work. And people are sitting, all the contractors and mill owners, they don't have any labor force. Well, that's a huge issue, right? And it doesn't take a PhD in economics to understand that if you're going to pay people not to work, you're going to have fewer people who are working. And we've seen surveys from small business groups saying that has been an issue for small businesses, particularly in the restaurant industry, where it's been tough to get people back to work or to continue working because people are being subsidized not to work. So it's a huge issue, and I think especially now, as people start to shift and start to think about economic recovery, getting our jobs back, getting Canada's economy going again, this is one of the reasons that we have been calling on the federal government to quickly set a concrete end date to all of these COVID subsidies, right? Because we do need to give small businesses some certainty of when they're going to be able to get back to work, to get their employees back. Mr. Franco, this, politicians make their policies that everyone, they all like them. Then they can elect them, even a provincial or city or federal, all three level of governments. But who is there to control them? Who is there to press the knob on the mayor, on the premier, on the prime minister? Who controls them? That's a great question. I mean, that's one of the things that we struggle with, and I'll give you two answers for that. I mean, first, the real thing is that there is no silver bullet, right? There is no one quick fix to where we can get our fiscal house back in order to anything resembling fiscal sanity. The truth of the matter is that it has to be up to us Canadians to make sure that these politicians don't mortgage our future, right? Don't make our nation and taxpayers broke. It's really up to Canadians. And, right now we're seeing this Trudeau government in particular make massive spending announcement after massive spending announcement. So I think what is going to be so important for Canadians is to ask a very simple but very crucial question, and how are you going to pay for all of that spending announcements, right? Because we have to remember, all of that money that the government spends has to come from taxpayers one way or another. And the second thing I'll say is something that we've been pushing for in terms of legislation is what we call balanced budget laws or taxpayer protection laws, which have been in place in Canada at different times in different places. And essentially that would require politicians to balance the budget, to refrain from raising taxes without the consent of the people. So now let us get the finance ministers. So what is Chrystia Freeland is saying now for this budget? Oh, well, it's very concerning. And quite frankly, we saw Budget 2021. We saw Finance Minister Chrystia Freeland. She's essentially using COVID-19 as a cover, as an excuse to indulge in a debt-fueled spending binge. So, for example, she is going to be raising permanent federal government spending by $100 billion by 2026. So by 2026, we should be long past COVID-19, right? Or at least that's what the government should be projecting. So then why is she planning on increasing permanent federal government spending by $100 billion? And remember, as we talked about at the beginning of this conversation, is that we already had a very bloated federal government before COVID-19. Remember, by 2018, 2019, the federal government was already spending all-time highs.
So if we already had this massively bloated federal government, why are we seeing the current federal government planning on increasing permanent federal government spending by $100 billion by 2026? And again, remember, it has to get paid one way or another, and it's going to be us average Canadians who end up getting clobbered, who end up getting hit with a tab if these politicians don't reverse course and rein in their deficit spending. So each Canadian owes $57,000. That figure, from where you got that figure? Yeah, we got those from the most recent federal and provincial government budgets. Okay. And what that figure means is that, on average, each Canadian will owe $57,000 in government debt by the end of the year. Now, that's including both federal and provincial government debt, because as a taxpayer, not only do we owe the debt for our federal government, exactly, but we also pay our provincial government debt. And it's so important just to remember that, this money, it's not for free. All of this spending, it has to be paid back, and it's going to be me and you and our kids, our grandkids, our great-grandkids who will have to pay all this money back if these politicians keep on spending the way they are. Okay. Say, now his popularity is at peak. In 4 years, there will be new prime minister from any party, if Trudeau is not there. So that prime minister is thinking to balance the budget in 5 or 7 or 10 years. So how that will impact Canadians? How he will recover that debt from Canadians? Well, what we're pushing for, and we have done a ton of, advocacy work on this, including a bunch of different ways where the federal government can cut spending so taxpayers don't get hit with a higher tax bill. Okay. But let's just start with the basics, right? Because you have to do the little things right first, and you have to see leadership from the top. And the most basic thing that the federal government can do is just to stop handing out pay raises to our politicians. What really boils my blood, that really gets me upset, is that our members of parliament, who are supposed to be representing us, have collected not one, but 2 pay raises while millions of Canadians struggled through COVID-19. We saw our politicians get 2 pay raises during COVID-19. To me, that's extremely unacceptable, especially when you look at other places around the world, including New Zealand, who took a 20% pay cut. Why are our politicians giving them or getting pay raises while so many in the private sector, lost their job, saw their business close down, or took a huge pay cut? To me, completely unacceptable. We had very good experience who brought up in back country in India or in Punjab. We are in trillions dollar debt there in rupees. And all politicians, this time is coming, next year is the election. Everyone is showing us a very fancy face. We are giving this. Then no one asks, we never ask because lack of information that from where that money comes. So this time now, if politicians don't give fancy dreams, they don't get the votes. They don't get the votes, their career fell apart. They don't become premier or prime minister or mayor. So where should be rather lines? How Canadians can dodge a bullet? What should we do now as a Canadian? Well, it kind of circles back to the one thing I said. It's up to us, Canadians. I mean, we can't trust these politicians to always spend our money responsibly. Remember, they're not spending their own money. They're spending our money. And so it's up to us. It's up to us when we hear these huge, fancy, pet project spending announcements from these politicians to ask that question. How are you going to pay for it? Because you know how they're going to pay for it if they don't cut spending? They're going to pay for it by reaching deeper into our pockets, meaning we have less money to, put groceries on the table, hire more workers, things like that. So really, it's up to Canadians to say, I don't have tens of thousands of dollars lying around to pay for government debt. It's up to us. It's up to us to hold them accountable and to demand that they take us back onto a course towards fiscal sanity. You are working on policy advising also. I was talking to my listeners the other day. We don't have any industry here. Lumber industry is going to get away because less demand of lumber in the world. There are so many other materials they are using on construction. And we ship all our crude oil to 10 kilometers south from Vancouver, get in the Washington, and they clean the crude oil. They send us the jet fuel back to Vancouver airport. So
which industry you are thinking we should get in Canada? Oh, well, here's what I'm going to say, and this might be a bit of a curveball for you, but I don't think that politicians or bureaucrats should be the ones who pick the industries, right? I think that should be up to the entrepreneurs, the people who actually have their skin in the game. You know, leave it up to the consumers to pick which businesses are successful and which ones aren't. Leave it up to investors to choose which businesses should be successful with their own money, right? So leave it up to the market. Remember, these politicians and bureaucrats in Ottawa, they can't even balance the budget of a lemonade stand. I don't want them to be picking which industries and businesses to go into. Leave it up to the people with their own skin in the game. Now, that being said, there are ways for politicians to make sure that every single business and industry can be more competitive in Canada. And you do that through lowering business taxes. You do that through making your economy as flexible as possible, right? Removing the damaging regulations that limit development. There's many interprovincial trade barriers within Canada, so we need to be reducing those. But, you know, we've lost out on billions and billions of dollars in terms of loss of resource investment because of government regulations or government stalling big projects. So all of that stuff the government needs to look at in terms of removing barriers, removing red tape, and of course lowering taxes just so that we have a competitive business environment overall. Mr. Franco, just I have a caller waiting from 18 minutes. He wants to ask something. Please, can you answer his question? Can you hold the line, please? Yeah, I'll do my best. Thank you. Pravjotpal Singh ji. Hello. Hanji. Hanji. Yeah, hi. I have a question, like, as Mr. Gill asked already, like, can you give us the percentage, how much is going to the multi-billionaires and how much is going to regular people and ordinary businesses, small businesses? If you can tell us that. And like, as you talked in the show already, that it has been happening from the Harper government and previous governments, we are in deficit already. But like, do you think that we be out of this deficit, like even if we want to, like instead of getting... Mr. Franco? Yes, I'm Sorry, here. I dropped. He was, Prabhjot Paul was asking the same question, the percentage ordinary Canadian got and the big corporate corporations got, how much money they got. Yeah. You know, I wish I had that percentage. Okay. I don't. One of the issues actually has been a lack of transparency around all the COVID spending. So I wish I had that number to give you, but unfortunately I don't. Okay. At last, you know, I was just thinking that emoji of shrugging shoulders. At the end of game, in 5 or 7 or 10 years, these politicians, they just retired from prime minister or premier or say mayor's office and become a director of a big corporation and enjoying sitting on any island and with the kids going to fancy private schools and become next politicians, family to family. Before we had that experience from back country, we don't want to get this country to that side, but still we have simple thinking that whoever governments give us the money, 2,000 or 3,000 per month, we vote for them. It end up like that from last hour. Another lollipop is immigration. Who brings 30,000, 40,000 or 50,000 or refugees from all over the world? Who will pay them? And our parents, grandparents are sitting here on a visit visa, no immigration status, nothing is covered. We are all paying 30 or 40 or 50% on the taxes. So where should we draw the line? We should ask these politicians questions that maybe election is looming or next month or in October. It will be there. So at the end, just what is your message for us? Well, our message is my message is this: is that
especially if you are concerned about the cost of living, which I hear from so many Canadians all over our country, all different demographics are worried about the cost of living, right? Worried about just prices going sky high, not having as much money as we used to. Well, one thing that we have to be concerned about is all this debt, all this government deficit spending, because if they don't rein in their budgets, they're going to be looking to increase taxes, right, which would increase the cost of living, make life even harder for so many Canadians that struggled over the last little bit. So what I would say is that this status quo is completely unacceptable. We deserve much better than 5 decades of deficits, so we need to push our politicians to rein in that spending, okay, because Canadian taxpayers, we can't afford these huge and new spending announcements that we continue to see from the federal government. So we should have drawn the line before. We definitely need to draw the line now, and we have to demand our politicians to respect our money. And just to bring it back to that original question that you asked, remember, we all have to pay this back. It's coming from me, it's coming from you, it's coming from your listeners, and right now, the average Canadian already owes $57,000 in government debt, and that tab is only going to increase unless these politicians finally save some money. Mr. Terrazino, thank you so very much. You joined us on short notice and gave your valuable advice to us, and I'm looking forward to talking to you again soon. And still you play baseball? Every now and then I play a little bit of men's league, but my baseball days are unfortunately a little bit behind me. Yeah, that was so nice of you. You spent your good time in University of Calgary, and it's great town, great city. And I say very best wishes you, and we'll talk soon. Yes, well, thank you for having me on, and I look forward to next time. Thank you, Mr. Terrazino. Thank you so much. Thank you. Bye. Bye. ACG ਮਿਸਟਰ ਟੈਰਾਜ਼ੇਨੋ, ਫ੍ਰੈਂਕੋ ਟੈਰਾਜ਼ੇਨੋ, ਤੁਸੀਂ ਸਮਝ ਗਏ ਹੋਗੇ। ਬਹੁਤ ਪਿਛਲੇ ਦਿਨੀ ਮੈਂ ਇਹਨਾਂ ਦੇ ਇੱਕ ਐਡੀਟੋਰੀਅਲ ਦੇ ਬਾਰੇ ਗੱਲ ਕੀਤੀ ਸੀ, ਤੇ ਇਹ ਤੁਹਾਡੀਆਂ ਗੱਲਾਂ ਬਾਤਾਂ ਤੇ ਕੁਝ ਬਹੁਤ ਹੋਵੋਗੇ ਜਿਨ੍ਹਾਂ ਨੂੰ ਪੂਰੇ ਹਲੇ ਗੱਲ ਨਹੀਂ ਸਮਝ ਲੱਗੀ ਹੋਊਗੀ। ਮੈਂ ਵਪਾਰਕ ਸੰਦੇਸ਼ਾਂ ਤੋਂ ਬਾਅਦ ਪੰਜਾਬੀ ਦੇ ਵਿੱਚ ਵੀ ਦੱਸਦਾ ਵੀ ਕੀ ਸਾਡੀਆਂ ਗੱਲਾਂ ਹੋਈਆਂ, ਉਹਦਾ ਅੰਤਰੀਵ ਕੀ ਹੈ। ਅੱਛਾ ਜੀ, ਹੁਣ ਫ੍ਰੈਂਕੋ ਹੋਣੀ ਕੀ ਕਹਿ ਕੇ ਗਏ ਨੇ? ਫ੍ਰੈਂਕੋ ਉਹਨਾਂ ਨੇ ਗੱਲ ਇਹ ਕਹੀ ਹੈ ਬਈ $1 ਅਰਬ ਦਾ ਹੁਣ ਕਰਜ਼ਾ ਤੁਹਾਡੇ ਕੈਨੇਡਾ 'ਤੇ, 57,000 ਕੱਲੇ ਕਨੇਡੀਅਨ ਦੇ ਉੱਪਰ ਜਿਹੜਾ ਉਹ ਕਰਜ਼ਾ ਹੈ। ਉਹ ਕਹਿੰਦੇ ਚਾਹੇ ਉਹ ਸੂਬੇ ਦਾ ਹੋਵੇ ਚਾਹੇ ਫੈਡਰਲ ਦਾ ਹੋਵੇ। ਅੱਛਾ, GDP ਦਾ 118% ਕਰਜ਼ਾ ਤੁਹਾਡੇ, ਜਿੰਨਾ ਟੋਟਲ GDP ਆ ਉਹਦਾ 118%। ਪਿਛਲੇ ਦਿਨੀ ਮੈਂ ਤੁਹਾਨੂੰ ਦੱਸ ਕੇ ਹਟਿਆ, ਡੇਵਿਡ ਰੋਜ਼ਨਬਰਗ ਨੇ ਜਿਹੜੇ ਬੇ ਸਟਰੀਟ ਦੇ ਵੈਟਰਨ ਨੇ, ਉਹਨਾਂ ਨੇ ਵੀ ਇਹ ਗੱਲ ਕੀਤੀ ਹੈ। 2070 ਤੱਕ ਜੇ ਇਸ ਤਰ੍ਹਾਂ ਹੀ ਇਹ ਪੋਲੀਟੀਸ਼ੀਅਨ ਪੈਸਾ ਸਪੈਂਡ ਕਰਦੇ ਰਹੇ, 2070 ਤੱਕ ਇਹ ਬੈਲੈਂਸ ਨਹੀਂ ਬਜਟ ਤੁਹਾਡਾ ਹੋਣਾ, ਅਤੇ 2.7 ਟ੍ਰਿਲੀਅਨ ਡੈਟ ਜਿਹੜਾ ਇਸ ਨੂੰ ਬਰਾਬਰ ਕਰਨ ਤੱਕ 2070 ਤੱਕ ਇਹ ਹੋ ਸਕਦਾ। 1 ਟ੍ਰਿਲੀਅਨ ਹੁਣ ਫੈਡਰਲ ਜਿਹੜਾ ਡੈਟ ਹੈ। ਇੰਟਰਸਟ ਜਿਹੜੇ ਚਾਰਜਸ ਨੇ ਜਿਹੜੇ ਟੈਕਸ ਪੇਅਰ ਨੂੰ ਕਰ ਸਕਦੇ ਆ, ਉਹ $4.25 ਟ੍ਰਿਲੀਅਨ 2070 'ਚ ਕਰ ਸਕਦੇ ਆ, $4.25 ਖਰਬ। ਸੋ ਕਾਰਨ ਕੀ ਹੈ? ਸਪੈਂਡਿੰਗ ਵੱਧ ਹੈ, ਕਮਾਈ ਘੱਟ ਹੈ, ਅਤੇ ਬਜਟ 2021 ਦਾ ਜਿਹੜਾ ਆ ਰਿਹਾ ਜਿਹੜਾ ਡਬਲ ਹੋ ਰਿਹਾ ਪ੍ਰੀ ਪੈਨੇਡੈਮਿਕ ਫੈਡਰਲ ਡੈਟ ਦੇ ਵਿੱਚ, ਜਿਹੜਾ ਇਹ ਜਿਵੇਂ ਦੱਸਿਆ $1 ਟ੍ਰਿਲੀਅਨ ਹੋਏਗਾ। ਅਤੇ ਇਹ ਜਿਹੜਾ ਇਨਕਰੀਜ਼ ਜਿਹੜਾ ਹੋ ਰਿਹਾ 424 ਮਿਲੀਅਨ ਐਵਰੀ ਡੇ, ਮਤਲਬ ਇਹ ਬੜੀ ਡਰਾਮੈਟਿਕ ਫਿਗਰ ਲੱਗਦੀ ਜਿਹੜੀ ਉਹ ਦੱਸਦਾ ਫ੍ਰੈਂਕੋ। ਹੈ ਵੀ ਹੈ ਜਦ ਤੁਹਾਨੂੰ ਹਰ ਸਾਲ ਤੁਸੀਂ ਘਾਟੇ ਦਾ ਵਿੱਚ ਜਾਣਾ ਹੈ, ਅਤੇ ਮੋਰ ਦੈਨ $1 ਟ੍ਰਿਲੀਅਨ ਦਾ ਕਰਜ਼ਾ ਹੈ। ਇਹ ਨਹੀਂ ਹੈ ਵੀ 2015 ਤੋਂ ਹੀ ਇਹ ਹੋਇਆ, ਵੀ ਟਰੂਡੋ ਉਹਨਾਂ ਨੇ ਕੀਤਾ, ਪਹਿਲੀਆਂ ਗਵਰਨਮੈਂਟ ਦੇ ਵਿੱਚ ਵੀ ਹੋਇਆ। ਉਹਨਾਂ ਨੂੰ ਮੈਂ ਪੁੱਛਿਆ ਸੀ ਕਿੰਨਾ ਸੀ ਹਾਰਪਰ ਦੇ ਸਮੇਂ, ਉਹ ਦੱਸ ਨਾ ਸਕੇ, ਪਰ 270 ਬਿਲੀਅਨ ਤੁਹਾਡਾ ਜਿਹੜਾ ਪੈਨਡੈਮਿਕ ਦੇ ਵਿੱਚ ਤੁਹਾਨੂੰ ਮਿਲਿਆ, 2000, 4000, 5000, ਜਿਹਨੂੰ ਵੀ 60,000, 50,000, ਇਹ 270 ਦੇ ਕਰੀਬ
$270 ਬਿਲੀਅਨ $270 ਅਰਬ ਤੁਹਾਡੇ ਤੇ ਉਹਨਾਂ ਨੇ ਖਰਚਿਆ। ਕਿੱਥੋਂ ਜਾਣਾ? ਮੈਂ ਹਰ ਰੋਜ਼ ਤੁਹਾਨੂੰ ਆਪਾਂ ਗੱਲਾਂ ਕਰਦੇ ਸੀ ਵੀ ਆਈ ਤਾਂ ਜਾਣਾ ਇਹ, ਪੇ ਕੌਣ ਕਰੂਗਾ? ਜਾਣਾ ਕਿੱਥੇ ਆ? ਵਾਪਸ ਕਿੱਥੇ ਜਾਣਾ? ਪੋਲੀਟੀਸ਼ੀਅਨਸ ਨੇ ਤੁਹਾਨੂੰ ਜਿਹੜੇ ਨੇ ਵਧੀਆ ਦਿਖਾਉਣੇ ਨੇ ਸੁਪਨੇ ਵੋਟਾਂ ਲੈਣ ਲਈ। ਵੋਟਾਂ ਲੈ ਕੇ ਉਹਨਾਂ ਨੇ ਪ੍ਰਾਈਮ ਮਿਨਿਸਟਰ ਬਣਨਾ, ਸੂਬੇ ਦਾ ਮੁੱਖ ਮੰਤਰੀ ਬਣਨਾ, ਮੇਅਰ ਬਣਨਾ। ਮਰਜ਼ੀ ਤੁਹਾਡੀ ਹੈ ਵੀ ਤੁਸੀਂ ਕੀ ਪੁੱਛਣਾ ਹੈ ਉਹਨਾਂ ਤੋਂ, ਕਿਵੇਂ ਵੋਟਾਂ ਪਾਉਣੀਆਂ ਨੇ। ਘਰ ਇੱਕ ਚਲਾਉਣਾ ਹੈ, ਉਹ 'ਚ 4000 ਦੀ ਇਨਕਮ ਹੈ, 6000 ਖਰਚਣਾ ਹੈ, 2000 ਦਾ ਘਾਟਾ ਸਾਲ ਦਾ, 24000 ਦਾ ਘਾਟਾ ਕਿੱਥੋਂ ਪੂਰਾ ਕਰੋਗੇ ਤੁਸੀਂ? 5 ਸਾਲਾਂ 'ਚ 1,20,000 ਹੋ ਜੂ। ਇਸੇ ਤਰ੍ਹਾਂ ਦੇਸ਼ ਚੱਲਣਾ। ਹੁਣ ਜਿਹੜੇ ਰਾਜਨੀਤਿਕ ਨੇ, ਪੋਪੂਲਰ ਵੋਟ ਪੈ ਗਈ, ਲੋਕਾਂ ਦੇ ਫੇਵਰਟ ਬਣ ਗਏ, ਤੁਸੀਂ ਪ੍ਰਾਈਮ ਮਿਨਿਸਟਰ ਬਣ ਗਏ, ਮੁੱਖ ਮੰਤਰੀ ਬਣ ਗਏ। ਪਰ ਜੇ ਤੁਸੀਂ ਅਰਥ ਸ਼ਾਸਤਰੀ ਨਾਲ ਨਹੀਂ ਹੋ, ਜੇ ਤੁਹਾਨੂੰ ਪਤਾ ਨਹੀਂ ਵੀ ਸਪੈਂਡਿੰਗ ਦਾ ਕੀ ਆ, ਜਾਂ ਤੁਹਾਡਾ ਦਬਸ਼ ਇੰਨਾ ਤੁਹਾਡੀ ਕੈਬਨਿਟ 'ਤੇ ਵੀ ਤੁਹਾਨੂੰ ਕੋਈ ਚੈਲੰਜ ਹੀ ਨਹੀਂ ਕਰ ਸਕਦਾ, ਤਾਂ ਤੁਹਾਡਾ ਦੇਸ਼, ਤੁਹਾਡਾ ਸੂਬਾ, ਤੁਹਾਡਾ ਸ਼ਹਿਰ ਤੁਸੀਂ ਗਏ। ਜੇ ਤੁਹਾਡੇ ਕੋਲ ਵੀ ਤਕੜਾ ਸਬੋਰਡੀਨੇਟ ਹੋਵੇ, ਤਕੜਾ ਫਾਈਨੈਂਸ ਮਿਨਿਸਟਰ ਜਿਹੜਾ ਕਹੇ ਇਹ ਨਹੀਂ ਹੋਣੀ ਗੱਲ, ਕਿਵੇਂ ਸਪੈਂਡਿੰਗ ਕਰੇਗਾ ਤੂੰ, ਫੇਰ ਕੁਛ ਹੋ ਸਕਦਾ। ਪਰ ਆਹ ਜਿਹੜੀਆਂ ਫਿਗਰਸ ਨੇ ਇਹ ਅਲਾਰਮਿੰਗ ਨੇ। ਸੋ ਇਹ ਸੀ ਅੱਜ ਦਾ ਪ੍ਰੋਗਰਾਮ। ਕੋਸ਼ਿਸ਼ ਕਰੀਦੀ ਹੈ ਕਿ ਸਾਨੂੰ ਸਾਖਰਤਾ ਵਾਲੇ ਪਾਸੇ ਹੀ ਰਹੀਏ ਬਸ। ਬਾਕੀ ਖਬਰਾਂ ਚੱਲਦੀਆਂ ਰਹਿੰਦੀਆਂ ਨੇ ਅਤੇ ਨਵੀਆਂ ਚੀਜ਼ਾਂ ਨਵੀਆਂ ਆਉਂਦੀਆਂ ਰਹਿਣੀਆਂ ਨੇ, ਪਰ ਫਿਰ ਵੀ ਅਸੀਂ ਕਿਵੇਂ ਸਰਵਾਈਵ ਕਰਨਾ ਹੈ, ਇਨਪੁੱਟ ਅਤੇ ਆਊਟਪੁੱਟ, ਇਨ ਐਂਡ ਆਊਟ ਹੈ ਜਿਹੜੀ, ਉਸ ਦਾ ਖਿਆਲ ਰੱਖਣ ਦੀ ਲੋੜ ਹੈ। ਰੱਬ ਰੱਖਾ।